परम सम्मान योग साहिबां दी पावन मुबारक गुरु दे जुड़ बैठे आज सत्कारे विभागे सत्संगी जदों आप जी ने गुरदेव दी पावन मुबारक गुरु विच बैठ के सत्कार योग कीर्तन जथे पासों गुरबाणी शब्द कीर्तन श्रवण किया है। उम्मीद है इसे तरीके नाल एकाग्रता बना के टिकी हुई बिरती का लाहा लैंदे आ। अज असीं सतगुरां पातशाह दे कलगीधर पातशाह जी दे लखते जिगर साहिबजादियां दा जन्म दिहाड़ा मना रहे हां। सुरत की एकाग्रता दे नाल इतिहास की गहराइयां दे विच उतरन दा यतन करिए। गुरबाणी के चरण के अनुसार असीं अपने जीवन को कितना तैयार करना है। गुरु साहब जी ने सानू सारिआं नूं ही अपना पुत मनिया है, अपना सपुत्र कह के नवाजे है। आओ असीं अपने आपे की परख करन दा यतन करिए कि वाकई असीं कलगीधर पातशाह नूं अपना पिता कबूल किया है कि असीं उन्हां दी दित्ती हुई जिम्मेवारी पुत्रां वाला सपुत्रां वाला फर्ज निभाउण दा यतन कर रहे हां। विचारां दी सांझ तों पहिलां एक बार समूह संगत गुरु पातशाह वल्लों बख्शिश कीती हुई बुलंद आवाज विच फतेह प्रवानो वाहिगुरु जी का खालसा वाहिगुरु जी की फतेह। सतगुरु गुरु ग्रंथ साहिब पातशाह की मुबारक बाणी विच सानूं गुरदेव पातशाह जी ने एक एक विशा बड़ा खोल के समझाया है। दुनिया के जितने भी ग्रंथ ने उन्हां दे विच उन्हां दे हो चुके देवी देवते जिन्हां उन्हां ने रब आखिया भगवान आखिया उन्हां दी पुस्तक गायन कीती गई है। रामायण पढ़ोगे राम तो अलावा कुछ नहीं लभना। तुसी गीता नूं पढ़ के देख लो उहदे विच कृष्ण नूं बार बार रब आखिया गया जां कृष्ण अपने मूंह अपने आप नूं भगवान कहते रहे। तमाम ग्रंथ वाच के देखने की लोड़ है। जदों असीं गुरबाणी नूं पढ़ांगे तां गुरु ग्रंथ साहिब जी दे विचार नूं गौर नाल खुली सोच विचार रख के पढ़न विचारां दा यतन करांगे। इत्थे दुनिया दा कोई मत कोई धर्म किसे फिरके दा बंदा भी आके बाणी पढ़ सकदा है विचार सकदा है अपने बारे गुरुकुलों पुछ सकदा सतगुरु मेरे बारे तुहाडा की ख्याल है मेरे वास्ते तुहाडे कोल की उपदेश ने मैनूं अपना जीवन सवारना होवे अपना जीवन तैयार करना होवे तुहाडे कोल मेरे वास्ते की सलाहां हन। ते गुरदेव ने खुल खुल के गल समझाउणी है। एक एक चीज की सतगुरु जी ने परिभाषा कीती है व्याख्या कीती है। जिथे गुरदेव पातशाह जी नूं लगा कि अपने आप नूं अखवाउंदा नहीं है अखवाउंदा हिंदू है अखवाउंदा मुसलमान है अखवाउंदा जोगी है सिद्ध है पर ठीक तरीके दे नाल ना सिद्ध बनया ना जोगी बनया ना यह ठीक मायने दे विच मुसलमान बन सके है। गुरु साहिब जी ने बाणी दे राही उन्हूं सलाह दित्ती है कि जेकर तू मुसलमान बनना चाहुंदा है मैनूं इतराज नहीं मैनूं कोई इतराज नहीं है पर कि तू अजिहा मुसलमान बनण दा यतन कर सकदा है। इह गुरबाणी ने खुल्ला दायरा रखिया सारिआं लई। यह है सर्व सांझी वार्ता का एक प्रतीक। गुरुदेव पातशाह ने बाणी विच मुसलमान नूं ठीक मायने च मुसलमान किदां दा होना चाहीदा एक सलाह दित्ती है। ते पातशाह ने बाणी चा के है मेरे मसीत सिदक मुसल्ला हक हराम कुरान शर्म सुन्नत सी रोजा हो मुसलमान। जे मुसलमान बनना तो इदा का बन किरदार का बन आचरण का बन। जोगी पूछे सतगुरु जी मेरे वास्ते की विचार है ते सतगुरु जी ने जोगी वास्ते भी परिभाषा दे के आखिया। गुरुदेव कहते ने जिहड़ियां तू आ वेशभूषा पाई फिरदा तू जोगी थोड़ा कीता है। जोग दा अर्थ तां मिलाप हुंदा है। तू जोग चाहुंदा है जोगी बनना चाहुंदा जी सदके बन पर जोग न खिंथा जोग न डंडा
जोग न मुंदी मुंड मुंडाई जोग न सिंगी वाई एदा दा जोगी थोड़ा चाहिए समाज जो अपने उत्ते बोल नहीं करे समाज को केड़ा चाहिए जी अंजन मारे निरंजन रही है जोग जुगत एक पाई है गलनी जोग ना होई गना दा मिलाप थोड़ा होता है गली जोग ना होई एक दृष्ट कर संसार जाने जोगी कही है सोई जोगी बन मेनु त्राग कर था जोगिया दा मेरा कोई बैर भावना थोड़ा कोई डिनाता नु हराना मेरा कोई फर्ज थोड़ा कि मैं सिद्ध पोस्ट करके सदा नु मार पाए ना ना तुसी सिद्ध बनना पड़े जी सदके बनो पर नेक धर्मी तां बनो ਤੁਸੀਂ ਕੁਝ ਸਿੱਧ ਕਰਕੇ ਤਾਂ ਵਿਖਾਓ ਤੁਸੀਂ ਸੰਸਾਰ ਨੂੰ ਕਰਾਂ ਮਾਤਾ ਦੇ ਭਲੇਖੇ ਪਾ ਕੇ ਆਪਣੇ ਤੋਂ ਗੈਵੀ ਸ਼ਕਤਾਂ ਦੇ ਤਾਕਤਾਂ ਦੇ ਮੁਜ਼ਾਹਰੇ ਕਰਕੇ ਭੜਿਓ ਕੀ ਸਾਬਤ ਕਰਨਾ ਚਾਹੁੰਦੇ ਵਿਦ ਨਾਲ ਸਮਾਜ ਸੁੰਦਰ ਨਹੀਂ ਬਣਿਆ ਕਰਦੇ ਸਮਾਜ ਸੋਹਣਾ ਬਣਾਉਣਾ ਹੋਵੇ ਇੱਥੇ ਅਸਲ ਮਾਇਨੇ ਵਿੱਚ ਧਰਮ ਬਣਾਉਣ ਦੀ ਲੋੜ ਹੈ ਗੁਰਦੇਵ ਪਾਤਸ਼ਾਹ ਜੀ ਨੇ ਹਿੰਦੂ ਵੀਰ ਨੂੰ ਇੱਕ ਸਲਾਹ ਦੇ ਕੇ ਆਖਿਆ ਕੀ ਭੜਿਆ ਕੇਵਲ ਇੱਕ ਜਨੂਨ ਪਾ ਕੇ ਭਰਮ ਨਾ ਪਾ हिंदू कह कर हिंदू आवे सूत जिन्यू पढ़ गल पावे मंत्र पढ़ के गल जिन्यू पा दिता गया तू सोचता मैं हिंदू बन गया हिंदू पाए सूत पाए करे बुराई धागा पा के बुराइयां तो नहीं ना बच सकिया मसला तुसी बुराइयां तो बच के चंगाइयां जीवन का हिस्सा बना लेना ਸੂਤ ਪਾਏ ਕਰੇ ਬੁਰਿਆਈ ਨਾਤਾ ਪੋਤਾ ਥਾਏ ਨਾ ਪਾਈ ਕਬੂਲ ਨਹੀਂ ਕੀਤਾ ਸਤਿਗੁਰੂ ਗੁਰੂ ਸਾਹਿਬ ਨੂੰ ਅਸੀਂ ਸਾਰੇ ਰਲ ਕੇ ਪੁੱਛੀਏ ਪਾਤਸ਼ਾਹ ਸਾਡੇ ਬਾਰੇ ਕਿਤੇ ਕੋਈ ਖਿਆਲ ਦਵੋ ਅਸੀਂ ਸੋਚਦੇ ਹਾਂ ਕਿ ਤੁਸੀਂ ਸਿਰਫ ਬ੍ਰਾਹਮਣ ਬਾਰੇ ਆਖਿਆ ਕਹੋ ਕਬੀਰ ਜੋ ਬ੍ਰਹਮ ਵਿਚਾਰੈ ਸੋ ਬ੍ਰਾਹਮਣ ਕਹੀਅਤ ਹੈ ਹਮਾਰੇ ਤੁਸੀਂ ਪੰਡਤਾਂ ਬਾਰੇ ਤੇ ਗੱਲ ਕਹਿ ਦਿੱਤੀ ਹੈ ਸੋ ਪੰਡਿਤ ਜੋ ਮਨ ਪ੍ਰਭੁਤ ਹੈ ਰਾਮ ਨਾਮ ਆਤਮ ਮੈਂ ਸੁਧ ਹੈ ਰਾਮ ਨਾਮ ਸਾਰਾ ਰਸ ਪੀਵੈ ਉਸ ਪੰਡਤ ਕੇ ਉਪਦੇਸ਼ ਜਗ ਜੀਵੈ ਤੁਸੀਂ ਇਹ ਦੱਸੇ ਪੰਡਤ ਕਿਹੋ ਜਿਹਾ ਹੋਣਾ ਚਾਹੀਦਾ ਹੈ ਜੋਗੀ ਕਿਹਨੂੰ ਕਹਿੰਦਾ ਹੈ ਮੁਸਲਮਾਨ ਕਿਹੋ ਜਿਹਾ ਬਣਨਾ ਚਾਹੀਦਾ ਹੈ ਪਾਤਸ਼ਾਹ ਸਾਨੂੰ ਵੀ ਤਾਂ ਦੱਸੋ ਅਸੀਂ ਤਾਂ ਇਹ ਭਰਮ ਭਾਲ ਕੇ ਬਹਿ ਗਏ ਹਾਂ ਕਿ ਅਸੀਂ ਸਰੂਪ ਰੱਖੇ ਹੈ ਅੱਗ ਬੰਨੀ ਹੈ ਕਾਰ ਵੀ ਮਾੜੇ ਨੇ ਪਰ ਪਾਤਸ਼ਾਹ ਸਾਡੇ ਬਾਰੇ ਖਿਆਲ ਦਵੋ ਕਿ ਅਸੀਂ ਸਿੱਖ ਹੋ ਗਏ ਹਾਂ ਅਸੀਂ ਸਿੱਖ ਬਣ ਗਏ ਸਤਿਗੁਰ ਜੀ ਇਸ ਬਾਰੇ ਤੁਹਾਡਾ ਬਾਣੀ ਵਿੱਚ ਕੀ ਖਿਆਲ ਹੈ ਹੁਣ ਅਸੀਂ ਆਪਣੇ ਤੇ ਗੱਲ ਲਿਆਈਏ ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਸਾਡੀ ਪਰਿਭਾਸ਼ਾ ਤਿਆਰ ਕੀਤੀ ਹੈ ਸਾਡੀ ਡੈਫੀਨੇਸ਼ਨ ਦਿੱਤੀ ਹੈ ਸਿੱਖ ਕਿਦਾਂ ਦਾ ਹੋਣਾ ਚਾਹੀਦਾ ਸੋ ਸਿੱਖ ਸਖਾ ਹੁਕਮਨਾਮੇ ਪੜ੍ਹਦੇ ਸੋ ਸਿੱਖ ਸਖਾ ਬੰਦਕ ਹੈ ਭਾਈ ਜੋ ਗੁਰ ਕੇ ਭਾਣੇ ਵਿੱਚ ਆਵੇ ਜਿਹੜਾ ਗੁਰੂ ਦੇ ਹੁਕਮ ਵਿੱਚ ਆਵੇ ਤੇ ਅਨੰਦ ਸਾਹਿਬ ਦੇ ਵਿੱਚ ਪੌੜੀ ਚ ਗੁਰੂ ਸਾਹਿਬ ਜੀ ਨੇ ਇੱਕ ਸਮੁੱਚੀ ਪੌੜੀ ਇਸ ਬਾਬਤ ਲੈ ਕੇ ਸਾਡੇ ਸਾਹਮਣੇ ਰੱਖੀ ਗਈ ਜੇ ਤੂੰ ਸਿੱਖ ਬਣਾਉਣਾ ਚਾਹੁੰਦਾ ਜੇ ਕੋ ਸਿੱਖ ਹੋ ਜੇ ਕੋਈ ਵੀ ਸਿੱਖ ਬਣਨਾ ਚਾਹੁੰਦਾ ਉਹਦੇ ਲਈ ਕੰਡੀਸ਼ਨਾਂ ਨੇ ਉਹਦੇ ਲਈ ਕੰਡੀਸ਼ਨ ਹੈ ਮਤ ਕੋਈ ਭਰਮ ਪਾ ਕੇ ਬਹਿ ਜਾ ਕਿ ਪਰਿਵਾਰ ਚ ਜਨਮ ਲੈਣ ਨਾਲ ਅਸੀਂ ਸਿੱਖ ਹੋ ਗਏ ਹਾਂ ਪਰਿਵਾਰ ਵਿੱਚ ਤਾਂ ਗੁਰੂ ਸਾਹਿਬ ਤੇ ਬਾਬਾ ਅਜੀਤ ਸਿੰਘ ਨੇ ਵੀ ਜਨਮ ਲਿਆ ਸੀ ਬਾਬਾ ਜੁਲਾਹ ਸਿੰਘ ਨੇ ਵੀ ਲਿਆ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ ਨੇ ਵੀ ਲਿਆ ਪਰ ਜਨਮ ਤਾਂ ਉਹਨਾਂ ਨੇ ਭਰ ਨਹੀਂ ਪਾਇਆ ਕਿ ਸਾਡਾ ਪਿਤਾ ਤਾਂ ਗੁਰੂ ਹੈ ਸਾਡਾ ਪਿਤਾ ਤਾਂ ਦਸਵਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਅਸੀਂ ਉਹਨਾਂ ਦੇ ਪੁੱਤਰ ਹਾਂ ਇਸ ਕਦਾ ਭਰ ਨਹੀਂ ਪਾਇਆ ਉਹਨਾਂ ਨੇ ਉਹਨਾਂ ਨੇ ਆਪਣੇ ਆਪ ਨੂੰ ਪਹਿਲਾਂ ਸਿੱਖ ਬਣਾਇਆ ਤੇ ਗੁਰੂ ਦਾ ਵੀ ਫਰਜ਼ ਸੀ ਮੈਂ ਆਪਣੇ ਪੁੱਤਰਾਂ ਨੂੰ ਸਿੱਖ ਬਣਾਵਾਂ ਸਿੱਖ ਤਿਆਰ ਕਰ ਇਹ ਸਿੱਖੀ ਦਾ ਫਰਜ਼ ਨਿਭਾ ਕੇ ਇਸ ਧਰਤੀ ਤੋਂ ਸੁਰਖਰੂ ਹੋ ਕੇ ਜਾਣ ਗੁਰੂ ਨੇ ਉਹਨਾਂ ਨੂੰ ਵੀ ਆਪਣਾ ਪੁੱਤਰ ਆਖਿਆ ਸਾਨੂੰ ਵੀ ਆਪਣਾ ਪੁੱਤਰ ਬਣਾਇਆ ਸਾਨੂੰ ਵੀ ਆਪਣਾ ਪੁੱਤਰ ਕਬੂਲ ਕੀਤਾ ਹੁਣ ਸਿੱਖ ਦੀ ਪਰਿਭਾਸ਼ਾ ਦੇਖੋ ਕੀ ਹੈ ਜੇ ਕੋ ਸਿੱਖ ਹੋ ਗੁਰੂ ਸੇਤੀ ਸਨਮੁਖ ਹੋਵੇ ਗੁਰੂ ਦੇ ਜਿਹੜਾ ਸਨਮੁਖ ਹੋ ਜਾਵੇ ਗੁਰੂ ਦੇ ਸਨਮੁਖ ਹੋਣ ਵਾਲਾ ਸਿੱਖ ਹੈ ਤੇ ਸਨਮੁਖ ਹੋਣ ਦਾ ਅਰਥ ਮਾਫ਼ ਕਰਿਓ ਸਾਹਮਣੇ ਆਉਣਾ ਨਹੀਂ ਹੈ ਸਨਮੁਖ ਦਾ ਸਰੀਰ ਕਰਕੇ ਸਾਹਮਣੇ ਆਉਣਾ ਨਹੀਂ ਅਸੀਂ ਸੋਚਾਂਗੇ ਕਿ ਸਾਹਮਣੇ ਆ ਗਏ ਸਤਿਗੁਰੂ ਤੁਹਾਡੇ ਅਸੀਂ ਸਨਮੁਖ ਹੋਵੇ ਗੁਰੂ ਨੂੰ ਵੇਖ ਲੈਣ
ਜਿਹਨਾਂ ਨੇ ਗੁਰੂ ਦੇ ਸਾਹਮਣੇ ਆਉਣ ਵਾਲੇ ਨੂੰ ਸਨਮੁਖ ਨਹੀਂ ਕਿਹਾ ਜਾਂਦਾ। ਸਨਮੁਖ ਤਾਂ ਸ਼੍ਰੀ ਚੰਦ ਵੀ ਸੀ, ਸਾਹਮਣੇ ਖਲੋਤਾ ਤੇ ਸ਼੍ਰੀ ਚੰਦ ਵੀ ਹੈ, ਲਖਮੀ ਦਾਸ ਵੀ ਹੈ, ਪ੍ਰਿਥੀਆ ਵੀ ਹੈ, ਇਸੇ ਘਰ ਦੇ ਵਿੱਚ ਮਿਹਰਬਾਨ ਹੈ, ਨਾਮ ਰਾਏ ਹੈ, ਸਾਹਮਣੇ ਪਾਉ ਵੀ ਨੇ ਸਾਰੇ, ਪਰ ਕੀ ਉਹ ਸਨਮੁਖ ਬਣ ਸਕੇ ਗੁਰੂ ਆਸ਼ਿਕ ਮੁਤਾਬਕ? ਉਹ ਸਨਮੁਖ ਬੜੇ ਸੇਕ ਬਣਨ ਦਾ ਯਤਨ ਕਰ ਸਕੇ? ਇਸ ਪਰਿਭਾਸ਼ਾ ਵਿੱਚੋਂ ਨਿਕਲਣ ਦਾ ਉਹਨਾਂ ਨੇ ਯਤਨ ਕੀਤਾ ਹੈ? ਉਹਨਾਂ ਨੇ ਤਾਂ ਮਾਫ ਕਰੇ ਮੋਢਾ ਕਰ ਲਿਆ, ਉਹਨਾਂ ਨੇ ਤਾਂ ਪੇਠ ਕਰ ਪੁੱਤਰੀ ਕੌਲ ਨਾ ਪਾਲਿਓ ਕਰ ਪੀਓ ਕੰਮ ਮੁਰਟੀਐ ਦਿਲ ਖੋਟੇ। ਹੁਣ ਵੇਖਣ ਤੇ ਲੱਗਦਾ ਹੈਗਾ ਕਿ ਸਿੱਖ ਉਤੋਂ ਦੇ ਉਤੋਂ ਬਾਣੇ ਨੂੰ ਲਵਾਸ ਨੂੰ ਸਿੱਖ ਨਹੀਂ ਕਿਹਾ ਗੁਰੂ ਸਾਹਿਬ ਜੀ ਨੇ। ਇਸ ਪਰਿਭਾਸ਼ਾ ਪੜ੍ਹੋ, ਦਸਮ ਪਾਤਸ਼ਾਹ ਜੀ ਨੇ ਜਿਹੜਾ ਸਾਨੂੰ ਖੰਡੇ ਬਾਟੇ ਕੀ ਪੌਂ ਦਿੱਤੀ, ਮੈਂ ਵਿਸ਼ਾ ਕੱਲ ਕੰਪਲੀਟ ਕਰ ਚੁੱਕਾ ਕਿ ਖੰਡੇ ਬਾਟੇ ਦੀ ਪੌਂ ਆਪਸ਼ਨ ਨਹੀਂ ਹੈ ਸਿੱਖ ਲਈ, ਕੰਪਲਸਰੀ ਹੈ। ਪਰ ਗੁਰਦੇਵ ਨੇ ਬਾਣੀ ਵਿੱਚ ਜਿਹੜਾ ਸਾਨੂੰ ਇਹ ਪਰਿਭਾਸ਼ਾ ਦਿੱਤੀ, ਵਿਆਖਿਆ ਦਿੱਤੀ, ਵਿਚਾਰ ਦਿੱਤੀ ਹੈ, ਇਸ ਨੂੰ ਸਮਝਣ ਦਾ ਯਤਨ ਕਰੀਏ ਆਪਾਂ। ਜੇ ਦਿਲ ਖੋਟਾ ਹੋਵੇ ਤੇ ਬਾਹਰ ਲਿਬਾਸ ਡਬਲ ਪਾ ਲਵੇ ਕੀ ਫਰਕ ਪੈ ਜਾਏਗਾ? ਇੱਥੇ ਸਾਹਮਣੇ ਆਉਂਦੇ ਜੇ ਅਕੀਦਾ ਨਹੀਂ ਵਿਸ਼ਵਾਸ ਨਹੀਂ ਤਾਂ ਪੜ੍ਹ ਕੇ ਵੇਖ ਲਓ ਬਾਣੀ। ਸਾਬਤ ਜਾਏ ਨਿਰੇ ਬੋਲਿਆ ਕੇ ਗੁਰੂ ਕੋ ਤੇ ਸਾਬਤ ਵੀ ਆ ਗਿਆ, ਸਾਬਤ ਮਤੀਆ ਵੀ ਆ ਗਿਆ, ਉਹ ਗੁਰੂ ਦੀ ਮੰਨਣ ਥੋੜਾ ਹੈ ਬਣਾਉਣਾ ਹੈ। ਸਾਬਤ ਜਾਏ ਨਿਰੇ ਗੋਰਿਆ ਗਏ ਕਿ ਉਹ ਸਿੱਖ ਬਣ ਗਿਆ ਪਾਤਸ਼ਾਹ? ਕਹਿੰਦੇ ਨੇ ਮਨ ਖੋਟੈ, ਮਨ ਤੇ ਖੋਟਾ ਰਿਹਾ ਵਾ, ਕੂੜ ਕੁੜਿਆ ਰੇ ਝੂਠ ਨਾ ਉਹਦੀ ਗੱਲ ਹੈ, ਝੂਠ ਨਾਲ ਦਾ ਸੰਬੰਧ ਹੈ, ਝੂਠ ਨਾਲ ਮਿੱਤਰਤਾ ਪਾ ਕੇ ਬੈਠਾ ਆ ਜੂੜ ਗਿਆ। ਸਾਬਤ ਜਾਏ ਮਨ ਖੋਟੈ ਕੂੜ ਕੁੜਿਆ ਰੇ ਜਾ ਗੁਰੂ ਕਹੈ ਉਠੋ ਮੇਰੇ ਭਾਈ। ਗੁਰੂ ਕਹਿੰਦਾ ਉਹ ਸੁਰਤ ਉੱਚੀ ਗੱਲ, ਉਹ ਬੜੇ ਇਸ ਵਿਚਾਰ ਨੂੰ ਆਪਣੀ ਸੁਰਤ ਵਿੱਚ ਟਿਕਾਣਾ। ਜਾ ਗੁਰੂ ਕਹੈ ਉਠੋ ਮੇਰੇ ਭਾਈ ਬਹਿ ਜਾਏ ਘੁਸਰ ਬਗਦਾਏ। ਉਤੋਂ ਤੋਂ ਤੇ ਬਗਲਾ ਲੱਗਦਾ ਕਿ ਹੰਸੀ ਹੋਏਗਾ, ਉਤੋਂ ਵੇਖਣ ਨੂੰ ਬਗਲਾ ਲੱਗਦਾ ਹੰਸ ਹੈ, ਪਰ ਜਦੋਂ ਪਤਾ ਲੱਗਦਾ ਕਿ ਤੇ ਡੱਡੀਆਂ ਮੱਛੀਆਂ ਲੱਭਦਾ ਫਿਰਦਾ ਹੈ, ਇਹਨੂੰ ਹੰਸ ਕਿੱਦਾਂ ਤੂੰ ਕਹਿ ਦੇ? ਗੁਰੂ ਹੰਸ ਤਾਂ ਉਹ ਹੈ ਜਿਹਦਾ ਆਹਾਰ ਹੀ ਕੇਵਲ ਮੋਤੀ ਬਣਿਆ ਹੋਇਆ, ਉਹ ਨਿੱਕੇ ਮੋਟੇ ਕੀੜਿਆਂ ਵਾਲਾ ਪਾਸੇ ਨਹੀਂ ਜਾਂਦਾ। ਸਰ ਪਰਮਹੰਸ ਤੁਰੇ ਹੀ ਮੇਲਾ ਖਸਮੇ ਐਵੇਂ ਭਾਣਾ, ਸਰਵ ਅੰਦਰ ਹੀਰਾ ਮੋਤੀ ਸੋਹਣ ਸਾ ਕਾ ਖਾਣਾ। ਉਹ ਹੰਸਾਂ ਦਾ ਖਾਣਾ ਹੈ ਬਗਲਾ, ਉਹਨਾਂ ਨੇ ਸਰੋਵਰ ਤਿਆਗ ਕੇ ਕੀ ਕਰਨਾ ਸੀ? ਬਗਲਾ ਕਾਗੋ ਨਾਰੀ ਸਰਵਰ ਉਹ ਨਾ ਹੋ ਖਾਣਾ। ਉਹਨਾਂ ਨੇ ਹੋਰ ਪਾਸੇ ਮੂੰਹ ਮਾਰਨਾ ਜਾ ਕੇ, ਉਹਨਾਂ ਨੇ ਇੱਥੇ ਕੀ ਕਰਨਾ ਨਾ, ਉਹਨਾਂ ਦਾ ਗੁਰਬਾਣੀ ਹੀਰੇ ਮੋਤੀ ਦਾ ਹਾਰ ਥੋੜਾ ਬਣਿਆ। ਆਪਾਂ ਰੋਜ਼ ਪੜ੍ਹਦੇ ਹੱਥ ਵਿੱਚ ਰਤਨ ਜਵਾਹਰ ਮਾਣਿਕ। ਜੇ ਕੰਡੀਸ਼ਨ ਵੇਖੋ, ਜੇ ਇੱਕ ਬੁਰਕੀ ਸੇਖ ਸੁਣੀ, ਗੁਰੂ ਦੀ ਸਿੱਖਿਆ ਵਾਲੇ ਬੰਨੇ ਜਿਹੜਾ ਧਿਆਨ ਦੇਗਾ, ਹੰਸੋ ਹੈ ਅੰਦਰੋਂ ਤੇ ਬਾਹਰੋਂ ਬਣਿਆ ਸਿੱਖ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਸਰੀਰ ਕਰਕੇ ਨਿਕਲਦਾ ਗੁਰੂ ਨੂੰ ਸਾਹਮਣੇ ਰੱਖਦਾ, ਉਹਦੇ ਘਰ ਬੱਚੇ ਦਾ ਜਨਮ ਹੋਵੇ, ਉਹ ਕਿਸੇ ਪਾਂਧੇ ਪੰਡਿਤ ਕੋਲ ਜਾ ਕੇ ਨਹੀਂ ਕਹੇਗਾ ਜੀ ਪੱਤਰੀ ਬਣਾਓ, ਦੱਸੋ ਇਹ ਠੀਕ ਤਰੀਕੇ ਨਾਲ ਪੈਦਾ ਵੀ ਹੋਇਆ ਜਾਂ ਨਹੀਂ। ਤੇ ਜਿਹਦੇ ਹੱਥ ਚਾਬੀ ਬਣਾਈ ਉਹਨੇ ਕਹਿਣਾ ਨਹੀਂ, ਸਮਾਂ ਚੰਗਾ ਨਹੀਂ ਸੀ, ਇਹ ਬਿਨਾਂ ਮਹੂਰਤ ਤੋਂ ਬਿਨਾਂ ਚੰਗੇ ਸਮੇਂ ਤੋਂ ਪੈਦਾ ਹੋ ਗਿਆ। ਉਹਨੂੰ ਮੰਗਲੀ ਕਿਹਾ ਜਾਂਦਾ, ਮੰਗਲੀ ਦਾ ਅਰਥ ਹੈ ਕਲੈਣਾ, ਨੈਸ਼, ਇਹ ਨੈਸ਼ ਪੈਦਾ ਹੋਇਆ। ਇਹ ਫਤਵਾ ਉਹਨੇ ਦਿੱਤਾ ਗੁਰੂ ਨੇ ਨਹੀਂ, ਗੁਰੂ ਤੇ ਕਹਿਣਾ ਪੜਿਆ ਮੇਰੇ ਮਾਲਕ ਨੇ ਤੇਰੇ ਘਰ ਜੀਵ ਭੇਜਿਆ, ਤੂੰ ਸ਼ੁਕਰ ਕਰ ਉਸ ਮਾਲਕ ਨੂੰ। ਧੀਆਂ ਪੁੱਤ ਸਭ ਹਰ ਕੇ ਟੀਏ, ਜਿਹਨੇ ਹੱਥ ਚਾਬੀ ਬਣਾਈ ਨਾ ਸੀ ਧਰਮ ਦੀ, ਉਹਨੇ ਜਨਮ ਤੋਂ ਲੈ ਕੇ ਮੌਤ, ਮੌਤ ਤੋਂ ਮਰਨ ਤੱਕ ਸਾਰਾ ਕੁਝ ਸਾਡਾ ਧਰਮ ਦਾ ਦਾਇਰਾ ਬਣਾ ਛੱਡਿਆ, ਅਸੀਂ ਉਹਦੇ ਮੁਤਾਬਕ ਜੀ ਰਹੇ ਹਾਂ ਜਾਂ ਗੁਰੂ ਆਸ਼ਰ ਮੁਤਾਬਕ। ਸਨਮੁਖ ਦਾ ਅਰਥ ਹੈ ਗੁਰੂ ਨੂੰ ਸਾਹਮਣੇ ਰੱਖਣ ਵਾਲਾ, ਕਦਮ ਕਦਮ ਤੇ ਗੁਰੂ ਨੂੰ ਪੁੱਛਦਾ ਆਪਣੇ ਧੀਆਂ ਪੁੱਤਰਾਂ ਦੇ ਆਨੰਦ ਕਾਰਜ ਵੇਲੇ, ਉਹ ਜਾ ਕੇ ਪੱਤਰੀਆਂ ਨਹੀਂ ਬਣਵਾਉਂਦਾ,
ਕਿਹੜਾ ਸਮਾਂ ਚੰਗਾ ਕਿਹੜਾ ਨਹੀਂ ਸਿੱਖ ਰਹਿਤ ਮਰਿਆਦਾ ਪੜ੍ਹ ਕੇ ਵੇਖ ਲਓ ਕਾਲ ਤਖ਼ਤ ਤੋਂ ਪੰਚ ਪ੍ਰਮਾਣਿਤ ਰਹਿਤ ਮਰਿਆਦਾ ਨੇ ਇਹ ਵਰਗੇ ਅਪਣਾਏ ਹੁੰਦੇ ਅੱਜ ਮਾਫ਼ ਕਰਿਓ ਸੀ ਬੁਰਾ ਤਰ੍ਹਾਂ ਦੇ ਨਾ ਪੈਂਦੇ ਅਰੰਭਾਂ ਦੇ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਧੀਆਂ ਪੁੱਤਰਾਂ ਦੇ ਆਨੰਦ ਕਾਰਜ ਕਰਾਉਣ ਲੱਗਿਆ ਠੇਤ ਵਾਰ ਅਭਲੇਖਾਂ ਨਾ ਕੋਈ ਪਾ ਲਵੇ ਚੰਗੇ ਮਾੜੇ ਮਹੂਰਤਾਂ ਨੂੰ ਨਾ ਭਾਲਣਾ ਕਿਤੇ ਤੁਰ ਪਵੇ ਪਰਿਵਾਰਾਂ ਦੇ ਦੋਵੇਂ ਪੱਖੀ ਸਮਾਂ ਵੇਖ ਕੇ ਤਰੀਕ ਨਿਯਤ ਕੀਤੀ ਜਾ ਸਕਦੀ ਹੈ ਗੁਰੂ ਨੂੰ ਸਾਹਮਣੇ ਰੱਖਦੇ ਤਾਂ ਗੱਲ ਕਰਨੀ ਸੀ ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ ਹੋਵੇ ਤਾਂ ਸਨਮੁਖ ਸਿੱਖ ਕੋਈ ਹੁਣ ਉਹਦੇ ਨਿਸ਼ਾਨੀਆਂ ਦੇਖੋ ਜੀਉ ਰਹਿ ਗੁਰ ਨਾਲੇ ਜੀ ਕਰਕੇ ਗੁਰੂ ਦੇ ਨਾਲ ਜੀ ਕਰਕੇ ਬਾਹਰ ਮਾਰੋ ਨੀ ਤਾਂ ਮਾਰਦਾ ਮੈਂ ਸਭ ਕੁਝ ਤੁਹਾਡੇ ਨਾਲ ਹਾਂ 300 ਸਾਲ ਤੋਂ ਨਾਲ ਉਹ ਦਾਅਵੇ ਨਹੀਂ ਕਰਦਾ ਬਾਹਰ ਚੁੱਕ ਚੁੱਕ ਕੇ ਜੀਉ ਰਹਿ ਗੁਰੂ ਨਾਲੇ ਜੀ ਕਰਕੇ ਗੁਰੂ ਦੇ ਨਾਲ ਰਹਿੰਦਾ ਜਿੱਥੇ ਕਿਤੇ ਗੁਰੂ ਆਵਾਜ਼ ਮਾਰਦਾ ਉੱਥੇ ਖੜਦਾ ਆ ਜਿੱਥੇ ਗੁਰੂ ਆਵਾਜ਼ ਮਾਰਦਾ ਅੱਜ ਜਿਹਨਾਂ ਸਾਹਿਬਜ਼ਾਦਿਆਂ ਦਾ ਦਿਨ ਮਨਾ ਰਹੇ ਵਾਚ ਕੀ ਰੇਖੋ ਪੜਿਓ ਇਹ ਕੇਵਲ ਗੁਰੂ ਦੇ ਪੁੱਤਰਾਂ ਕਰਕੇ ਅਸੀਂ ਉਹਨਾਂ ਨੂੰ ਯਾਦ ਨਹੀਂ ਕਰਦੇ ਕਿ ਗੁਰੂ ਦੇ ਪੁੱਤਰ ਸਨ ਪੁੱਤਰ ਤਾਂ ਰਾਮ ਰਹਿ ਸੀ ਪੁੱਤਰ ਤਾਂ ਪ੍ਰਿਥੀਆ ਵੀ ਸੀ ਪੁੱਤਰ ਦਾ ਗੁਰੂ ਘਰ ਦੇ ਵਿੱਚ ਸ੍ਰੀ ਚੰਦਰ ਜੀ ਹੈ ਅਸੀਂ ਪੁੱਤਰਾਂ ਕਰਕੇ ਯਾਦ ਨਹੀਂ ਕਰਨਾ ਗੁਰੂ ਸਾਹਿਬ ਜੀ ਦੇ ਪੁੱਤਰਾਂ ਕਰਕੇ ਸਿੱਖ ਕਰਕੇ ਸਿੱਖ ਬਣੇ ਨੇ ਅੱਜ ਸਾਨੂੰ ਸਿੱਖਿਆ ਦੇ ਰਹੇ ਨੇ ਉਹ ਇੱਦਾਂ ਦੇ ਸਿੱਖ ਬਣੋ ਗੁਰੂ ਦੇ ਗੁਰੂ ਨੂੰ ਪੜਿਓ ਇਸ ਨਿਗਾਹ ਦੇ ਨਾਲ ਵੇਖਣਾ ਵਾਚਣਾ ਸ਼ੁਰੂ ਕਰੋ ਜਿੱਥੇ ਗੁਰੂ ਆਵਾਜ਼ ਮਾਰੇ ਸਿੱਖ ਖਰਾ ਉਤਰਦਾ ਹੈ ਪਰ ਗੁਰੂ ਬਾਬਤ ਵੀ ਨਾ ਉਸ ਪਿਤਾ ਬਾਬਤ ਵੀ ਕਿਤੇ ਪੜ੍ਹ ਕੇ ਦੇਖੋ ਇਤਿਹਾਸ ਜਦੋਂ ਅਸੀਂ ਆਪਣੇ ਪਿਤਾ ਨੂੰ ਮਹਾਨ ਕਹਿੰਦੇ ਹਾਂ ਤੇ ਕਈ ਵੀ ਸੰਸਾਰ ਦੇ ਲੋਕ ਸ਼ੰਕਾ ਕਰਦੇ ਨੇ ਆਪਣੇ ਪਿਤਾ ਨੂੰ ਮਹਾਨ ਕਹਿੰਦੇ ਨੇ ਬਸ ਆਪਣੇ ਪਿਤਾ ਹੀ ਮਹਾਨ ਨਜ਼ਰ ਆਉਂਦਾ ਹੈ ਬੜਾ ਆਨੰਦ ਆਉਂਦਾ ਹੈ ਜਦੋਂ ਸਾਡਾ ਗੁਆਂਢੀ ਜਾਂ ਦੁਸ਼ਮਣ ਵੀ ਸਾਡੇ ਬਾਪੂ ਨੂੰ ਮਹਾਨ ਕਹਿੰਦਾ ਹੈ ਉਹ ਕਹਿੰਦਾ ਆਪਣੇ ਪਿਤਾ ਨੂੰ ਵੇਖੋ ਭੜਿਓ ਮੁਰਸ਼ਦ ਇਨਕਾ ਬਲੀ ਭਇਓ ਹੈ ਕਾਜੀ ਨੂਰ ਮੁਹੰਮਦ ਦੀ ਕਲਮ ਪੜ੍ਹੋ ਉਹ ਕਹਿੰਦਾ ਸਿੱਖ ਉਦਾਂ ਵੱਡੇ ਨਹੀਂ ਹੈਗੇ ਜੇ ਸਿੱਖਾਂ ਦੀ ਵਡਿਆਈ ਇਸ ਕਰਕੇ ਵੱਡੀ ਉਹਨਾਂ ਦਾ ਬਾਪੂ ਵੱਡਾ ਹੈ ਕਹਿੰਦਾ ਮੁਰਸ਼ਦ ਵੱਡਾ ਹੈ ਮੁਰਸ਼ਦ ਇਨਕਾ ਬਲੀ ਭਇਓ ਹੈ ਆਪ ਹਯਾ ਕਿਨੇ ਦਇਓ ਹੈ ਨਾ ਮਰਨ ਵਾਲੀ ਚੀਜ਼ ਪਿਆਰ ਦੇ ਇਹਨਾਂ ਨੂੰ ਇਹ ਨਹੀਂ ਮਰਦੇ ਇਹ ਨਹੀਂ ਮਰਦੇ ਇਹ ਲੋਕਾਂ ਦੇ ਭੁਲੇਖੇ ਨੇ ਕਿ ਕੋਈ ਸੋਚਦਾ ਆਰੇ ਦੇ ਨਾਲ ਮਾਰ ਦਿੱਤਾ ਸੀ ਸਿੱਖ ਮਰਦਾ ਬੜਾ ਸਿੱਖ ਆਰੇ ਨਾਲ ਬਨਮਨ ਕਰਕੇ ਜੀ ਸਿੱਖ ਮਾਰ ਦਿੱਤਾ ਮਰਿਆ ਨਹੀਂ ਸਿੱਖ ਅੱਜ ਤੱਕ ਨਹੀਂ ਭਾਈ ਗੁਰੀ ਸਿੰਘ ਮਰਿਆ ਅੱਜ ਤੱਕ ਨਹੀਂ ਇਹਨਾਂ ਤੋਂ ਭਾਈ ਬਾਬੂ ਸਿੰਘ ਮਰਿਆ ਨਾ ਮਰੇਗਾ ਸਰੀਰ ਨੂੰ ਮਾਰਦੇ ਨੂੰ ਮਰਨ ਕਹਿੰਦੇ ਨੇ ਇਹਨੂੰ ਗੁਰਮਤ ਮਰਨ ਨਹੀਂ ਕਹਿੰਦੇ ਇਹ ਤਾਂ ਕੋਈ ਵੀ ਮਰਦਾ ਦੁਨੀਆਂ 'ਚ ਲੋਕ ਆਪ ਹੀ ਮਰ ਜਾਂਦੇ ਨੇ ਡੇਗ ਕੇ ਛਾਲਾ ਮਾਰ ਕੇ ਇਹ ਮਰਨਾ ਥੋੜਾ ਇਹਨਾਂ ਨੂੰ ਵੇਖਾ ਹੈ ਕਿ ਇਹਨਾਂ ਦੀਆਂ ਸਰਦੀਆਂ 'ਚ ਗੋਲੀਆਂ ਮਾਰ ਦੋ ਇਹ ਤਾਂ ਮਰਨਗੇ ਫਾਂਸੀਆਂ ਤੇ ਟੰਗ ਦੋ ਇਹ ਤਾਂ ਮੁੱਕ ਜਾਣਗੇ ਇਹ ਤਾਂ ਖਤਮ ਹੋ ਜਾਣਗੇ ਪਹਾੜਾਂ 'ਤੇ ਚੜ ਕੇ ਇਹਨਾਂ ਨੂੰ ਉੱਥੋਂ ਡੇਗ ਦੋ ਥੱਲੇ ਇਹ ਤਾਂ ਮਰ ਮੁੱਕ ਜਾਣਗੇ ਇਹ ਤਾਂ ਮਰਨਾ ਸਿੱਖ ਇਹ ਹਥਿਆਰਾਂ ਨਾਲ ਸਿੱਖ ਨਹੀਂ ਜੇ ਮਰਨਾ ਕਦੀ ਨਹੀਂ ਜੇ ਮਰਨਾ ਨਹੀਂ ਖਤਮ ਹੋਏਗਾ ਪਰ ਹਾਂ ਚੇਤਾ ਨੂੰ ਹੋਇਓ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸਿੱਖ ਦੀ ਮੌਤ ਦਾ ਕਾਰਨ ਦੱਸਿਆ ਬੜਾ ਸਪਸ਼ਟ ਮੌਤ ਸਿੱਖ ਦੀ ਹੋ ਜਾਏ ਇਹ ਸ਼ਸਤਰਾਂ ਦੇ ਇਹ ਹਥਿਆਰਾਂ ਦਾ ਕਾਜ ਕੰਮ ਨਹੀਂ ਹੈ ਸਿੱਖ ਦੀ ਮੌਤ ਦਾ ਕੰਮ ਕਾਜ ਇਹਦੀ ਜੀਵਨ ਦੀ ਘਟਨਾ ਗੁਰਦੇਵ ਨੇ ਬਾਣੀ ਵਿੱਚ ਬਿਆਨੀ ਹੈ ਅਵੇਅਰ ਕੀਤਾ ਸਾਨੂੰ ਸਿੱਖਾ ਬਚ ਕੇ ਨਹੀਂ ਆਹ ਨਾ ਕਿਤੇ ਤੇਰੇ ਜੀਵਨ 'ਚ ਹਾਦਸਾ ਵਾਪਰੇ ਮਰ ਕਿਤੇ ਸਿੱਖ ਦੀ ਮੌਤ ਹੋ ਜਾਏ ਸਿੱਖ ਕਿੱਦਾਂ ਮਰਦਾ ਜੀ ਪੜ੍ਹੋ ਬਾਣੀ ਜਿੱਥੇ ਪਾਤਸ਼ਾਹ ਜੀ ਇੱਕ ਉਦਾਹਰਣ ਦਿੱਤੀ ਕਹਿੰਦੇ ਪਾਣੀ ਦੇ ਵਿੱਚ ਜਿਵੇਂ ਪਾਣੀ ਰਹਿੰਦਾ ਜੀਵ ਹੈ ਨਾ ਪਾਣੀ 'ਚ ਪੈਦਾ ਹੁੰਦਾ ਪਾਣੀ 'ਚ ਪ੍ਰਵਾਹ ਪਾਲਦਾ ਹੈ ਪਾਣੀ ਉਹਦਾ ਜੀਵਨ ਹੁੰਦਾ ਹੈ ਪਰ ਪਾਣੀ ਤੁਹਾਨੂੰ ਕੋਈ ਘੜੀ ਬਾਹਰ ਕੱਢ ਲਵੇ ਨਾ ਉਹਨੂੰ ਗੋਲੀਆਂ ਮਾਰਨ ਦੀ ਲੋੜ ਨਹੀਂ ਤੀਰ ਮਾਰਨ ਦੀ ਲੋੜ ਨਹੀਂ ਉਹਨੇ ਆਪੇ ਤੜਫ ਤੜਫ ਕੇ ਮਰ ਜਾਣਾ ਬਸ ਉਹਨੂੰ ਪਾਣੀ ਵਿੱਚ ਰਹਿ ਕੇ ਜੀਵ ਨੂੰ ਪਾਣੀ 'ਚੋਂ ਕੱਢ ਦਿਓ ਉਹਨੇ ਆਪੇ ਮਰ ਜਾਣਾ ਹੈ ਆਹ ਮੌਤ ਬਾਣੀ 'ਚ ਦੱਸੀ ਸਿੱਖ ਦੀ ਆਹ ਮੌਤ ਦਾ ਢੰਗ ਗੁਰੂ ਸਾਹਿਬ ਨੇ ਆਖਿਆ ਆਹ ਤਰੀਕਾ ਹੋ ਸਕਦਾ ਹੈ ਗੁਰਦੇਵ ਪਾਤਸ਼ਾਹ ਦੀ ਉਦਾਹਰਣ ਦੇਖੋ ਪਾਤਸ਼ਾਹ ਜੀ ਕਹਿੰਦੇ ਨੇ ਜਿਵੇਂ ਇੱਕ ਜੀਵ ਪਾਣੀ ਤੋਂ ਟੁੱਟ ਕੇ ਮਰਿਆ ਤਿਉਂ ਸਿੱਖ ਉਦਾਹਰਣ ਦੇ ਬਾਅਦ ਗੁਰਦੇਵ ਦੀ ਬਾਣੀ 'ਚ ਗੱਲ ਕੀਤੀ ਹੈ ਤਿਉਂ ਸਿੱਖ ਗੁਰ ਬਿਨ ਮਰ ਜਾਈ ਗੁਰੂ ਤੋਂ ਬਗੈਰ ਸਿੱਖ ਮਰੇਗਾ
ਉਦਾਂ ਨਹੀਂ ਮਰਨਾ, ਇਹਨੇ ਬਾਣੀ ਚੋਂ ਜਨਮ ਲਿਆ, ਬਾਣੀ ਚੋਂ, ਜਿਵੇਂ ਪਾਣੀ ਚ ਰਹਿਣ ਵਾਲਾ ਜੀਵ ਪਾਣੀ ਚੋਂ ਪੈਦਾ ਹੋਇਆ, ਇਹ ਬਾਣੀ ਚੋਂ ਪੈਦਾ ਹੋਇਆ, ਇਹ ਸ਼ਬਦ ਗੁਰੂ ਚੋਂ ਸਿੰਘ ਪੈਦਾ ਹੋਇਆ, ਤੇਰੀ ਮੌਤ ਦਾ ਕਾਰਨ ਵੀ ਕੋਈ ਬਣਨਾ, ਇਹਨੂੰ ਇਹਦੀ ਬਾਣੀ ਨਾਲ ਤੋੜ ਦਿੱਤਾ ਜਾਏਗਾ। ਇਹ ਕਾਰਨ ਮੌਤ ਦਾ ਬਣਨਾ, ਉਦਾਂ ਚਮਕੌਰ ਦੀਆਂ ਗੜੀਆਂ ਨੂੰ ਘੇਰੇ ਪਏ, ਅਨੰਦਪੁਰ ਸਾਹਿਬ ਘੇਰਾ ਪਿਆ, ਮਰ ਕੌਣ ਤੱਕ ਉਹਨਾਂ ਲੋਕਾਂ ਨੇ ਸੋਚਿਆ ਖਤਮ ਕਰ ਦਿੱਤਾ ਜਾਏ ਘੇਰਾ ਪਾ ਕੇ, ਇਹਦਾ ਮਰਿਆ ਥੋੜਾ ਮੁੱਕਾ ਥੋੜਾ ਸਿੱਖ। ਜੈ ਜਿਹੜੇ ਪਾਣੀ ਚਰਾਂ ਦਾ ਜੀਵ ਪਾਣੀ ਤੋਂ ਵਿਛੜ ਕੇ ਤੜਫਿਆ। ਇਸੇ ਤਰ੍ਹਾਂ ਗੁਰੂ ਸਾਹਿਬ ਨੇ ਆਖਿਆ ਸਿੱਖ ਨੂੰ ਕੋਈ ਬਾਣੀ ਤੋਂ ਤੋੜਦਾ ਹੀਲਾ ਵਸੀਲਾ ਕਰੇਗਾ, ਸਿੱਖ ਤੜਫ ਤੜਫ ਕੇ ਮਰ ਜਾਏ। ਮਾਰੇ ਨਾ ਸਿੱਖ ਸਮਾਜ ਤੜਫ ਹੀ ਰਹੇ, ਤੜਫ ਵੀ ਨਜ਼ਰ ਆ ਰਿਹਾ, ਕਿਉਂਕਿ ਸਾਨੂੰ ਤੋੜਿਆ ਗਿਆ। ਕਿਸ ਤੋਂ ਤੋੜਿਆ ਗਿਆ? ਬਾਣੀ ਤੋਂ। ਗੁਰਬਾਣੀ ਸਾਨੂੰ ਦੇਹ ਦਾ ਇਹ ਪੁੱਛਾਂ ਬਣਾ ਦਿੱਤੀ। ਹਰੇਕ ਨੇ ਆਪਣਾ ਆਪਣਾ ਬਾਬਾ ਬਣਾ ਲਿਆ, ਸਾਡੇ ਮਹਾਂਪੁਰਖ ਆ, ਸਾਡੇ ਮਹਾਂਪੁਰਖ ਆ, ਸਾਡੇ ਮਾਂ ਜਿਹੜਾ ਸਭ ਤੋਂ ਵੱਡਾ ਮਹਾਂਪੁਰਖ ਸੀ ਉਹ ਸਿੱਖ ਤੱਕ ਕਿੱਥੇ ਗਿਆ? ਗੁਰਬਾਣੀ ਤੋਂ ਪੁੱਛੋ ਮਹਾਂਪੁਰਖ ਦੀ ਪਰਿਭਾਸ਼ਾ ਕੀ ਹੈ। ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਆ ਬਾਣੀ ਮਹਾਂਪੁਰਖ ਦੀ ਹੈ, ਤੇ ਮਹਾਂਪੁਰਖ ਕੌਣ ਹੈ ਜੀ? ਜੈ ਸੀਮੈ ਆਵੈ ਖਸਮ ਕੀ ਬਾਣੀ ਤੈ ਸਦਾ ਕਰੀ ਗਿਆਨ ਵੇਲਾ ਲੋ। ਖਸਮ ਹੀ ਮਹਾਂਪੁਰਖ ਹੈ, ਸਾਰਿਆਂ ਦਾ ਮਹਾਂਪੁਰਖ ਹੈਗਾ, ਪਰ ਇੱਕੋ ਹੀ ਇੱਕੋ ਹੀ ਹੈ ਸਾਰਿਆਂ ਦਾ। ਏਕੋ ਹੈ ਭਾਈ ਏਕੋ ਹੈ ਸਾਹਿਬ ਮੇਰਾ, ਏਕੋ ਹੈ ਇੱਕੋ ਹੀ ਹੈ, ਹੋਰ ਕੋਈ। ਉਹ ਸਾਹਿਬ ਹੀ ਅੰਮ੍ਰਿਤ ਦੇਣ ਵਾਲਾ ਹੈ, ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹੀ। ਇੱਕੋ ਨੂੰ ਕਬੂਲ ਕਰ ਲੈਂਦੇ ਅਸੀਂ। ਮੈਂ ਬੇਨਤੀ ਕਰ ਰਿਹਾ ਸਾਂ ਇਸ ਪਿਤਾ ਦੀ ਤਾਰੀਫ ਪੜ੍ਹੋ, ਉਹਨਾਂ ਦੀਆਂ ਕਲਮਾਂ ਜਿਨ੍ਹਾਂ ਨੇ ਆਖਿਆ ਮੁਰਸ਼ਦ ਇਨਕਾ ਬਲੀ ਭਇਓ ਹੈ, ਆਪੇ ਹਯਾਤ ਇਹਨੇ ਦਇਓ ਹੈ, ਕਾਣ ਨਾ ਕਾਹੂ ਕੀ ਇਹ ਰਾਖਤ। ਇਹ ਕਿਸੇ ਦੀ ਕਾਣ ਹੀ ਰੱਖਦੇ, ਇਹ ਨਹੀਂ ਮੰਨਦੇ, ਬਾਦਸ਼ਾਹ ਖੁਦ ਹੀ ਕੋ ਪਾਖਤ। ਇੱਕ ਇੱਕ ਸਿੱਖ ਆਪਣੇ ਆਪ ਨੂੰ ਬਾਦਸ਼ਾਹ ਕਹਾਉਂਦਾ, ਇਹਦੇ ਸਿਰ ਤੇ ਗੁਰੂ ਨੇ ਤਾਜ ਰੱਖਿਆ, ਕਿਸੇ ਅੱਗੇ ਸਿਰ ਨਹੀਂ ਚੁਕਾਉਂਦਾ। ਸਿੱਧੀ ਕੀਤੇ ਆ, ਇਹਨੂੰ ਕੋਈ ਮਾਰਨ ਦੀ ਕੋਸ਼ਿਸ਼ ਕਰੇ, ਸਰੀਰ ਨੂੰ ਮਾਰ ਮੁਕਾਵੇ, ਇਹ ਚੁੱਕਦਾ ਨਹੀਂ। ਕਾਣ ਨਾ ਕਾਹੂ ਕੀ ਇਹ ਰਾਖਤ, ਬਾਦਸ਼ਾਹ ਖੁਦ ਹੀ ਕੋ ਪਾਖਤ। ਅੱਲਾ ਯਾਰ ਖਾਨ ਜੋਗੀ ਦੀ ਕਲਮ ਨਾ, ਜਦੋਂ ਉਹਨੇ ਸਾਹਿਬਜ਼ਾਦਿਆਂ ਬਾਰੇ ਗੰਜੇ ਸ਼ਹੀਦਾਂ ਸ਼ਹੀਦਾਂ ਨੇ ਵਫਾ ਬੇਨਤੀ ਕਰਾਂ, ਪੜ੍ਹੇ ਹੋ ਜਾ ਕੇ ਪੜ੍ਹੋ, ਇਹਨਾਂ ਵਿਦਵਾਨਾਂ ਦੀ ਕਿਤੇ ਕਲਮ ਲਾਇਬ੍ਰੇਰੀਆਂ ਦੇ ਵਿੱਚ ਕੇਵਲ ਧੂੜ ਜੰਮ ਚੁੱਕੀ ਹੈ, ਆਪਣੇ ਆਪਣੇ ਘਰਾਂ 'ਚ ਖੜੋ, ਇਹਨਾਂ ਨੂੰ ਪੜ੍ਹੋ। ਅਸੀਂ ਪੜ੍ਹਦੀ ਪਿਰਤ ਪਾਈਏ ਤਾਂ ਕਿ ਪਤਾ ਲੱਗੇ ਕਿ ਸਾਡੇ ਬਜ਼ੁਰਗਾਂ ਬਾਰੇ, ਸਾਡੇ ਵੱਡੇ ਵਡੇਰਿਆਂ ਬਾਰੇ ਸੰਸਾਰ ਕਿੱਦਾਂ ਵੇਖਿਆ ਕਰਦਾ ਸੀ, ਉਹਨਾਂ ਦੀ ਕਲਮ ਕੀ ਕਹਿੰਦੀ ਹੈ। ਅਸੀਂ ਤੇ ਗਾਇਕਾਂ ਨੂੰ ਸਾਨੂੰ ਵੇਚ ਨਹੀਂ ਦਿੱਤਾ ਗਿਆ, ਸਾਡੇ ਨੌਜਵਾਨਾਂ ਨੂੰ ਇੰਦਰ ਕੋਲ ਗਾਇਆ ਗਿਆ, ਸਾਡੀਆਂ ਭੈਣਾਂ ਬੀਬੀਆਂ ਨੂੰ ਨਾਟਕਾਂ ਵਾਲੇ ਪਾਸੇ ਲਾ ਦਿੱਤਾ, ਵੀਰਾਂ ਕੋਲ ਤਾਂ ਸਮਾਂ ਕੋਈ ਨਹੀਂ ਹੈਗਾ। ਦੱਸੋ ਪੜ੍ਹੇਗਾ ਕੌਣ ਇਤਿਹਾਸ? ਮਹਾਨ ਕੁਸ਼ ਕਿਹਨਾਂ ਨੇ ਲਿਖਿਆ ਗਿਆ? ਕਿਸੇ ਪਾਦਰੀ ਨੇ ਪੜ੍ਹਨਾ? ਜਿਹੜਾ ਇਤਿਹਾਸ ਸਿੱਖਾਂ ਨੇ ਭਾਈ ਗੁਰਦਾਸ ਜੀ ਨੂੰ ਪੜ੍ਹਾ, ਕਾਜ਼ੀਆਂ ਨੇ ਪੜ੍ਹਨਾ? ਇੱਕ ਮੈਂ ਬੇਨਤੀ ਕਰਾਂ, ਜਦੋਂ ਵੇਖੀ ਤਾਂ ਨਾ ਇੱਥੇ ਵੀ ਬਾਹਰ ਵੀ ਸਬਕ ਲਈ ਇਹਨਾਂ ਲੋਕਾਂ ਤੋਂ ਇੱਕ ਛੋਟਾ ਜਿਹਾ। ਜਦੋਂ ਅਸੀਂ ਬੱਸਾਂ ਬੱਸ ਅੱਡਿਆਂ ਤੇ ਜਾਂ ਏਅਰਪੋਰਟ ਤੇ ਬੈਠਦੇ ਹਾਂ, ਇੱਥੇ ਕਾਲੇ ਗੋਰੇ ਕਾਲੀਆਂ ਗੋਰੀਆਂ ਇਹਨਾਂ ਦੀਆਂ ਬੀਬੀਆਂ ਇਹਨਾਂ ਦੇ ਬੱਚੇ ਦੇਖਣ ਵਿੱਚ ਆਉਂਦਾ। ਇਹ ਮੁੰਡੇ ਅੱਧਾ ਘੰਟਾ ਵੀ ਟਾਈਮ ਹੋਵੇ ਨਾ, ਬੀਬੀਆਂ ਬੱਸ ਵਿੱਚੋਂ ਚੁੱਪ ਕਰਕੇ ਕਿਤਾਬ ਕੱਢ ਲੈਂਦੀਆਂ ਨੇ, ਕਿਤਾਬ ਕੱਢ ਕੇ ਪੜ੍ਹਨਾ ਸ਼ੁਰੂ ਕਰ ਦੇਣਗੀਆਂ। ਟਾਈਮ ਹੋਏਗਾ ਆਪਣੇ ਮੋਬਾਈਲ ਵਿੱਚ ਆਪਣਾ ਬਾਈਬਲ ਪੜ੍ਹੀ ਜਾਂਦੇ ਨੇ, ਟਾਈਮ ਉਹ ਕਿਤਾਬਾਂ ਆਪਣੇ ਪਰਸਾਂ 'ਚ ਲੈ ਕੇ ਤੁਰਦੇ ਨੇ, ਪਰ ਅਸੀਂ ਬੈਠੇ ਹੋਈਏ ਜੇ ਟਾਈਮ ਘੰਟਾ ਵੀ ਮਿਲ ਜਾਏ ਇੱਧਰ ਉੱਧਰ ਵੇਲੇ ਕਿ ਲੱਭ ਜਾਏ ਕੋਈ ਇੰਡੀਆ ਕੋਲ ਜਾ ਕੇ ਰਿਸ਼ਤੇਦਾਰੀਆਂ ਕਰਦੇ ਆ, ਕਿੱਥੋਂ ਆਏ ਤੁਸੀਂ, ਤੁਹਾਡਾ ਫੁੱਫੜ ਜਾਣ ਪਛਾਣਦਾ ਨਹੀਂ, ਉਹ ਸਾਡਾ ਮਾਮਾ ਲੱਭ, ਅਸੀਂ ਰਿਸ਼ਤੇਦਾਰੀਆਂ ਕਰਦੇ, ਅਸੀਂ ਨਹੀਂ ਪੜ੍ਹ ਸਕਦੇ। ਸਾਡੇ ਕੋਲ ਟਾਈਮ ਹੋਵੇ ਅਸੀਂ ਨਾ ਬੜੀ ਚਾਹ ਪੈਦਾ ਕਰਨਾ ਪੜੇਗਾ ਆਪਣਾ ਵਿਰਸਾ ਪੜ੍ਹਨ ਵਾਸਤੇ, ਚਾਹ ਉਦਮ ਆਪ ਪੜ੍ਹੀਏ, ਆਪ ਗੌਰ ਕਰੀਏ ਉਹਨਾਂ ਲਿਖਤਾਂ ਤੇ। ਅੱਲਾ ਯਾਰ ਖਾਨ ਜੋਗੀ ਕਹਿੰਦਾ ਸਿੱਖੋ ਤੁਹਾਡੇ ਪਿਤਾ ਨੂੰ ਮੈਂ ਗੌਰ ਨਾਲ ਦੇਖਿਆ, ਮੈਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਣੀ ਨਿਗਾਹ ਨਾਲ, ਸੁਰਖ ਦੀਆਂ ਨਿਗਾਹ ਨਾਲ ਵਾਚਦਾ ਹਾਂ। ਜਦੋਂ ਉਹਨੇ ਇਤਿਹਾਸ ਸਤਿਗੁਰਾਂ ਦਾ ਲਿਖਿਆ, ਲਾਹੌਰ ਕਾਨਫਰੰਸ ਦੇ ਵਿੱਚ ਅਨੇਕ ਆਪਣੇ ਪੀਰਾਂ ਫਕੀਰਾਂ ਦੀਆਂ ਸਿਫਤਾਂ ਗਾਵੇ, ਜਦੋਂ ਅੱਲਾ ਯਾਰ ਖਾਨ ਜੋਗੀ ਨੂੰ ਸਮਾਂ ਮਿਲਿਆ, ਅੱਲਾ ਯਾਰ ਖਾਨ ਜੋਗੀ ਬੋਲਿਆ
ਤੇ ਬਕਾਇਦਾ ਉਸ ਕਾਨਫਰੰਸ ਦੇ ਵਿੱਚ ਸਹਿਜਾਤਿਆਂ ਬਾਬਤ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਾਬਤ ਜਦੋਂ ਨਿਕੰਮਾ ਪਾਈਆਂ ਨਾ ਆਪਣੀਆਂ ਆਸ਼ਸ ਕਰਨ ਉੱਠੇ ਸਨ ਲੋਕ ਮੂੰਹ ਚੁੱਕਣਾ ਪਾਉਂਦੇ ਸਨ ਕਮਾਲ ਹੈ ਸਿੱਖਾਂ ਦਾ ਇਤਿਹਾਸ ਇਹ ਤਾਂ ਸੁਣਾਇਆ ਹੀ ਗਿਆ ਉਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਾਰੇ ਕਹਿੰਦਾ ਹੈ ਤੁਹਾਡੇ ਗੁਰੂ ਬਾਬਤ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਹਿੰਦਾ ਕਰਤਾਰ ਕੀ ਸੁਗੰਧ ਹੈ ਮੈਂ ਸਹੁੰ ਖਾ ਕੇ ਗੱਲ ਕਹਿੰਦਾ ਹਾਂ ਕਰਤਾਰ ਕੀ ਸੁਗੰਧ ਹੈ ਨਾਨਕ ਕੀ ਕਸਮ ਹੈ ਜਿਤਨੀ ਵੀ ਹੋ ਗੋਬਿੰਦ ਕੀ ਉਹ ਤਾਰੀਫ ਕਮ ਹੈ ਉਹ ਤਾਰੀਫ ਕਰ ਪੈ ਜਾਏਗੀ ਮੇਰੇ ਕੋਲ ਕਰਮ ਨਹੀਂ ਮੇਰੇ ਕੋਲ ਜ਼ੋਰ ਨਹੀਂ ਤਾਕਤ ਨਹੀਂ ਕਿ ਮੈਂ ਤੁਹਾਡੇ ਪਿਤਾ ਬਾਰੇ ਕੁਝ ਕਹਾਂ ਕਹਿੰਦਾ ਤੁਸੀਂ ਆਪ ਇਨਸਾਫ ਕਰਕੇ ਦੇਖ ਲਓ ਇਨਸਾਨ ਕਰੇ ਜੀਵੇ ਜ਼ਮਾਨਾ ਕੋਈ ਯਕੀਨ ਹੈ ਕਹਿ ਦੋ ਕਿ ਗੁਰੂ ਗੋਬਿੰਦ ਦਾ ਸ਼ਾਨੀ ਹੀ ਨਹੀਂ ਹੈ ਇਹ ਗਵਾਹ ਹੋ ਕੇ ਕਹਿ ਦੋ ਕਿ ਗੁਰੂ ਵਰਗਾ ਕੋਈ ਨਹੀਂ ਜੇ ਪੈਦਾ ਹੋਇਆ ਨਾ ਹੋਣਾ ਹੈ ਕਿਸੇ ਦਿਨ ਇਹ ਤਾਂ ਪਖੰਡੀ ਬਾਤ ਬਥੇਰੇ ਪੈਦਾ ਹੋਣਗੇ ਜਿਹੜੇ ਸੱਤ ਸੱਤ ਪਿਆਰੇ ਪੈਦਾ ਕਰ ਲੈਣਗੇ ਇਹ ਤੇ ਇਹ ਕੁੱਟਿਆ ਲੱਗ ਜਾਣੇ ਨੇ ਜਿਹੜੇ ਸਾਰੇ ਹਿੰਸਾ ਕਹਿ ਕੇ ਰੂਹ ਆਪਦਾ ਪਾਲ ਪਾ ਕੇ ਅੰਮ੍ਰਿਤ ਦੀ ਬੇਨਤੀ ਕਰਨ ਵਾਲੇ ਅਨੇਕ ਪੈਦਾ ਹੋ ਜਾਂਦੇ ਕਲਗੀਆਂ ਲਾਉਣ ਵਾਲੇ ਪਰ ਕਲਗੀਧਰ ਪਾਤਸ਼ਾਹ ਦੀ ਸ਼ਖਸੀਅਤ ਵਰਗਾ ਕਿੰਨੇ ਜਨਮ ਲੈਣਾ ਹੈ ਇਹ ਤਾਂ ਅੱਜ ਦੇ ਬਾਬੇ ਦੇਹਧਾਰੀ ਬਣੇ ਰਾਜਨੀਤਿਕਾਂ ਦੇ ਪੈਰ ਸਿਰ ਧਰੇ ਨਜ਼ਰ ਆਉਂਦੇ ਨੇ ਵਿਕਾਉ ਦੇ ਮੰਡੀਆਂ ਦੇ ਵਿੱਚ ਲੋਕ ਇਹਨਾਂ ਮਾਜਣਾ ਖੜਾ ਕਰੀਦਾ ਕਲਗੀਧਰ ਪਾਤਸ਼ਾਹ ਜੀ ਨੇ ਕਲਗੀ ਲਾਏ ਗਏ ਕਲਗੀਧਰ ਪਾਤਸ਼ਾਹ ਕਲਗੀਧਰ ਪਾਤਸ਼ਾਹ ਬਣੇ ਨੇ ਤੇ ਟੱਕਰ ਲੈਂਦੇ ਨੇ ਸਰਕਾਰਾਂ ਦੇ ਨਾਲ ਆਪਣੇ ਸਿੱਖਾਂ ਦੀ ਗੋਲ ਤਿਆਰ ਕਰਕੇ ਇਹਨਾਂ ਦੀ ਝੋਲੀ ਨਹੀਂ ਸਰ ਪਾ ਕੇ ਆਏ ਸਾਡੇ ਕੋਲ ਗੋਲ ਬੜੀ ਹੈ ਗੁਰੂ ਸਾਹਿਬ ਚਾਹੁੰਦੇ ਤੇ ਕੰਪਰੋਮਾਈਜ਼ ਕਰ ਲੈਂਦੇ ਗੁਰੂ ਸਾਹਿਬ ਚਾਹੁੰਦੇ ਆਪਣੀ ਗਿਣਤੀ ਵਿਖਾ ਕੇ ਤੇ ਔਰੰਗਜ਼ੇਬ ਤੋਂ ਖੁਸ਼ੀਆਂ ਲੈ ਲੈਂਦੇ ਬਹੁਤ ਕੁਝ ਲੈ ਸਕਦੇ ਸਨ ਲੈਣ ਦੀ ਤੇ ਦੂਰ ਦੀ ਗੱਲ ਆਪਣਾ ਅਨੰਦਪੁਰ ਹੱਥੀ ਬਣਾਇਆ ਵੀ ਆਪਣੀਆਂ ਅੱਖਾਂ ਦੇ ਸਾਹਮਣੇ ਸਤਿਗੁਰ ਛੱਡ ਗਏ ਸਾਡੇ ਵੀ ਛੱਡ ਕੇ ਗਏ ਅਨੰਦਪੁਰ ਛੱਡਿਆ ਸਾਡੇ ਵੀ ਛੱਡਿਆ ਆਪਣੇ ਤਾਂ ਸਹਿਜ ਆਉਂਦੇ ਵੀ ਸਤਿਗੁਰ ਜੀ ਨਾਲ ਲੈ ਗਏ ਅੱਛਾ ਕਿਸੇ ਲਈ ਛੱਡ ਕੇ ਤੇ ਨਹੀਂ ਗਏ ਅਸੀਂ ਤਾਂ ਮਾਫ਼ ਕਰਿਓ ਗੁਰੂ ਸਾਹਿਬ ਦੇ ਦਿਹਾੜੇ ਮਨਾਉਣ ਲੱਗੇ ਹਾਂ ਆਪਣੇ ਦੋ ਘੰਟੇ ਕੱਢਣੇ ਸਾਨੂੰ ਮੌਕੇ ਹੁੰਦੇ ਨੇ ਦੋ ਘੰਟੇ ਕੱਢਣੇ ਉਹਨਾਂ ਨੇ ਸਾਡੇ ਲਈ ਅਨੰਦਪੁਰ ਛੱਡਿਆ ਅਸੀਂ ਦੋ ਘੰਟੇ ਨਹੀਂ ਛੱਡ ਸਕਦੇ ਆਪਣੇ ਅਸੀਂ ਮਾਫ਼ ਕਰਿਓ ਵਰਸੀਆਂ ਤੇ ਬੜੀਆਂ ਬਾਬਿਆਂ ਦੀਆਂ ਮਨਾ ਲਾਂਗੇ ਪਰ ਇਹਨਾਂ ਸਿੱਖਾਂ ਨੂੰ ਅੱਜ ਦੇਖੋ ਦੇ ਕਿੱਥੇ ਯਾਦ ਕੀਤਾ ਜਾ ਰਿਹਾ ਕਿਤੇ ਸ਼ਹੀਦ ਸਿੱਖਾਂ ਦੇ ਦਿਨ ਮਨਾਏ ਜਾਂਦੇ ਨੇ ਕਿਤੇ ਭਾਈ ਤਾਰੂ ਸਿੰਘ ਦੀ ਚਰਚਾ ਕਿਤੇ ਪ੍ਰੋਫੈਸਰ ਗੁਰਮੁਖ ਸਿੰਘ ਗਿਆਨੀ ਦੇਵ ਸਿੰਘ ਸਿੰਘ ਸਭਾ ਲੈ ਇਹਨਾਂ ਦੇ ਚਰਚੋ ਗਿਰਦਨ ਮਨਾਈ ਦੇਖਦੀ ਆਪਣੇ ਬਾਬਿਆਂ ਦੇ ਗੁਣ ਗਾਏ ਜਾਣ ਉਹ ਜਿਹੜੇ ਸਾਡੇ ਬਾਬੇ ਹੋਏ ਨੇ ਬਾਬਾ ਅਜੀਤ ਸਿੰਘ ਬਾਬਾ ਜੁਝਾਰ ਸਿੰਘ ਇਹ ਬਾਬੇ ਕਿੱਥੇ ਘੱਟ ਸਨ ਇਹ ਬਾਬੇ ਨੇ ਅਸਲ ਵਿੱਚ ਸਾਡੇ ਅਸੀਂ ਨਾ ਬਾਬਿਆਂ ਨੂੰ ਨਾ ਪੜਿਆ ਨਾ ਗਾਇਆ ਅੱਲਾ ਯਾਰ ਖਾਂ ਜੋਗੀ ਕਹਿੰਦਾ ਹੈ ਉਸ ਪਿਤਾ ਲਖਤੇ ਜ਼ਿਕਰ ਪਿਤਾ ਦੇ ਪੁੱਤਰ ਸਨ ਚਾਰ ਚਾਰ ਸਾਹਿਬਜ਼ਾਦੇ ਉਹਨੇ ਇੱਕ ਕੰਪੈਰੀਜ਼ਨ ਕਰਕੇ ਬੜੀ ਪਿਆਰੀ ਗੱਲ ਸਾਡੇ ਸਾਹਮਣੇ ਰੱਖੀ ਹੈ ਉਹ ਕਹਿੰਦਾ ਇਸਲਾਮ ਮਤ ਨੂੰ ਮੈਂ ਪੜ੍ਹਿਆ ਗੌਰ ਨਾਲ ਹਿੰਦੂ ਮਤ ਨੂੰ ਵੀ ਪੜ੍ਹਿਆ ਕਹਿੰਦਾ ਜਦੋਂ ਮੈਂ ਸਿੱਖ ਪੰਥ ਪੜ੍ਹਿਆ ਸਿੱਖ ਮਤ ਪੜ੍ਹਿਆ ਮੈਂ ਕਲਗੀਧਰ ਪਾਤਸ਼ਾਹ ਦਾ ਜੀਵਨ ਪੜ੍ਹਿਆ ਕਹਿੰਦਾ ਮੈਂ ਵਾੜੇ ਜਾਣਾ ਉਸ ਪਾਤਸ਼ਾਹ ਤੋਂ ਗੁਰੂ ਤੋਂ ਐਸਾ ਦੁਨੀਆਂ ਚ ਨਾ ਕੋਈ ਜਨਮੇ ਹੈ ਉਹਨੇ ਉਦਾਹਰਨਾਂ ਦਿੱਤੀਆਂ ਕਹਿੰਦਾ ਇੱਕ ਇਸਲਾਮ ਵਿੱਚ ਯਾਕੂਬ ਹੋਇਆ ਯਾਕੂਬ ਦਾ ਪੁੱਤਰ ਸੀ ਯੂਸਫ ਯੂਸਫ ਦਾ ਵਿਛੇੜਾ ਲੈ ਗਿਆ ਯਾਕੂਬ ਪਿਤਾ ਨਾਲੋਂ ਉਹ ਵੀ ਪਿਤਾ ਹੀ ਸੀ ਉਹਨੇ ਵੀ ਪੁੱਤਰ ਨੂੰ ਜਨਮ ਦਿੱਤਾ ਕਹਿੰਦਾ ਵਿਛੋੜਾ ਪਿਆ ਤੇ ਪਿਤਾ ਯਾਕੂਬ ਵਿਛੋੜੇ ਦਾ ਦਰਦ ਬਰਦਾਸ਼ਤ ਨਹੀਂ ਕਰ ਸਕਿਆ ਮਰ ਗਿਆ ਮੁੱਕ ਗਿਆ ਯਾਕੂਬ ਕੋ ਯੂਸਫ ਕੇ ਵਿਛੜਨੇ ਨੇ ਰੁਲਾਇਆ ਕਹਿੰਦਾ ਰਾਮ ਕੇ ਵਿਛੜਨੇ ਨੇ ਦਸ਼ਰਥ ਕੋ ਰੁਲਾਇਆ ਦਸ਼ਰਥ ਵੀ ਪਿਤਾ ਸੀ ਰਾਮ ਚੰਦਰ 14 ਸਾਲ ਵਾਸਤੇ ਬਰਵਾਸ ਤੁਰੇ 14 ਸਾਲ ਵਾਸਤੇ ਤੇ ਦਸ਼ਰਥ ਪਿਤਾ ਮਹਿਲਾਂ ਤੇ ਚੜ ਗਿਆ ਮੈਂ ਆਪਣੇ ਪੁੱਤਰਾਂ ਨੂੰ ਦੇਖਦਾ ਰਹਾਂ ਜਦੋਂ ਤੱਕ ਰਾਮ ਦੇਖਦਾ ਰਿਹਾ ਦਸ਼ਰਥ ਨਿਹਾਲ ਨਿਹਾਲ ਪੁੱਤਰਾਂ ਨੂੰ ਵਿੰਦਾ ਰਿਹਾ ਉਹਨੂੰ ਇੰਨਾ ਪਤਾ ਸੀ 14 ਸਾਲ ਬਾਅਦ ਇਹ ਵਾਪਸ ਘਰ ਆ ਜਾਣਗੇ 14 ਸਾਲ ਦੀ ਗੱਲ ਹੈ 14 ਸਾਲ ਬਾਅਦ ਵਾਪਸ ਵੇਲੇ ਦੀਆਂ ਰੌਣਕਾਂ ਇਹਨਾਂ ਨੇ ਬਣ ਜਾਣਗੀਆਂ ਨੇ ਪਰ ਦਸ਼ਰਥ ਪਿਤਾ ਕੋਲੋਂ ਰਿਹਾ ਨਾ ਗਿਆ ਜਦੋਂ ਬੱਚੇ ਓਹਲੇ ਹੋ ਗਏ ਤੇ ਪਿਤਾ ਬੇਹੋਸ਼ ਹੋ ਗਿਆ ਦੇਖ ਕੇ ਜਾਨ ਦੇ ਦਿੱਤੀ ਤੇ ਅੱਲਾ ਯਾਰ ਖਾਂ ਜੋਗੀ ਕਹਿੰਦਾ ਯਾਕੂਬ ਕੋ ਯੂਸਫ ਕੇ ਵਿਛੜਨੇ ਨੇ ਰੁਲਾਇਆ ਰਾਮ ਕੇ ਵਿਛੜਨੇ ਨੇ ਦਸ਼ਰਥ ਕੋ ਰੁਲਾਇਆ ਪਰ ਕਹਿੰਦਾ ਚਾਰੋ ਪਿਸਲ ਕਟਵਾਏ ਇੱਕ ਆਸੂ ਨਾ ਪਾਇਆ ਉਹਨੇ ਚਾਰ ਚਾਰ ਲੱਖਤੇ ਜ਼ਿਕਰ ਵਾਏ ਅੱਖ ਚੋਂ ਹੰਝੂ ਨਹੀਂ ਆਉਣ ਦਿੱਤਾ ਜਦੋਂ ਚਮਕੌਰ ਦੀ ਗੜੀ ਤੇ ਬਾਪੂ ਖਲੋਤਾ ਹੈ ਤੇ ਆਪਣੇ ਪੁੱਤਰ ਨੂੰ ਆਵਾਜ਼ ਮਾਰ ਕੇ ਜਿਹਨੇ ਆਖਿਆ ਸੀ ਲੋ ਜਾਓ ਸਧਾਰੋ ਤੁਮੇ ਕਰਤਾਰ ਨੂੰ ਸੌਂਪਾ ਸਰਕਾਰਾਂ ਨੂੰ ਨਹੀਂ
ਇੱਥੇ ਤੇ ਪੁੱਤਰ ਹੁੰਦੇ ਨੇ ਤੇ ਪੁੱਤਰਾਂ ਨੂੰ ਸਰਕਾਰੀ ਬਣਾ ਕੇ ਤੇ ਤਖਤਾਂ ਦਾ ਵਾਰਸ ਬਣਾਇਆ ਜਾਂਦਾ ਹੈ ਭਾਵੇਂ ਉਹਦੇ ਉੱਤੋਂ ਪੰਥ ਨੂੰ ਵਾਰ ਦਿੱਤਾ ਜਾਵੇ ਇਹਨਾਂ ਦੇ ਪੰਥ ਦੇ ਪੁੱਤਰਾਂ ਨੂੰ ਜੇਲ੍ਹਾਂ ਚ ਧਰ ਦਿੱਤਾ ਜਾਵੇ ਫਾਂਸੀਆਂ ਤੇ ਚੜ੍ਹ ਦਿੱਤਾ ਜਾਵੇ ਸਾਡਾ ਪੁੱਤਰ ਮੁੱਖ ਮੰਤਰੀ ਬਣਨਾ ਚਾਹੀਦਾ ਇਹਨੂੰ ਤਖਤ ਮਿਲਣਾ ਚਾਹੀਦਾ ਉਹ ਬਾਪੂ ਕੋਲੋਂ ਪੁੱਛੋ ਜਿਹਨੇ ਆਪਣੇ ਪੁੱਤਰ ਨੂੰ ਤਿਆਰ ਕੀਤਾ ਕਿਸੇ ਗੱਦੀ ਵਾਸਤੇ ਉਹ ਇਹਨਾਂ ਪੁੱਤਰਾਂ ਦੇ ਉੱਤੋਂ ਦੀ ਕੁਰਬਾਨ ਕਰਨ ਵਾਸਤੇ ਬਾਅਦ ਪਾ ਕੇ ਕਹਿੰਦਾ ਲੋ ਜਾਓ ਸੁਧਾਰੋ ਤੁਮੇ ਕਰਤਾਰ ਕੋ ਸੌਂਪਾ ਮਰ ਜਾਓ ਜਾਂ ਮਾਰੋ ਤੁਮੇ ਕਰਤਾਰ ਕੋ ਸੌਂਪਾ ਸਿੱਖੀ ਕੋ ਉਭਾਰੋ ਵਾਸਤਾ ਤੇ ਸਿੱਖੀ ਨੂੰ ਉਭਾਰੋ ਤੁਮੇ ਕਰਤਾਰ ਕੋ ਸੌਂਪਾ ਉੱਥੇ ਲਫ਼ਜ਼ ਵਰਤੇ ਸਨ ਕਿ ਜੇਕਰ ਕਿਸੇ ਦਾ ਖੰਜਰ ਆ ਕੇ ਵੱਜ ਜਾਏ ਤੇ ਬੇਟਾ ਮੂੰਹ ਸੀ ਨਾਮ ਕਰੀ ਆਹ ਨਹੀਂ ਨਿਕਲਣੀ ਚਾਹੀਦੀ ਪਿਤਾ ਵੱਲ ਬਾਪੂ ਵੱਲ ਦਾਦੇ ਵੱਲ ਖਿਆਲ ਰੱਖਿਓ ਪੜਦਾਦੇ ਵੱਲ ਖਿਆਲ ਰੱਖਿਓ ਜੀ ਬਾਬਾ ਜੀ ਸਿੰਘ ਨੂੰ ਘੋੜੇ ਦੀ ਕਾਠੀ ਤੇ ਬਿਠਾ ਕੇ ਤਿਆਰ ਕਰਕੇ ਜਦੋਂ ਜੰਗੇ ਮੈਦਾਨ ਚ ਤੋਰਿਆ ਇਹ ਗੁਰੂ ਦਾ ਉਹ ਪੁੱਤਰ ਹੈ ਜਿਹਨੂੰ ਸਤਿਗੁਰੂ ਜੀ ਨੇ ਅਨੰਦਪੁਰ ਦੇ ਵਿੱਚ ਹੋਲੇ ਮਹੱਲੇ ਸਜਾ ਕੇ ਸਿੱਖ ਪੁੱਤਰਾਂ ਨੂੰ ਪਾਤਸ਼ਾਹ ਜੀ ਨੇ ਸ਼ਸਤਰ ਵਿੱਦਿਆ ਸਿਖਾਈ ਸੀ ਘੋੜ ਸਵਾਰੀ ਸਿਖਾਈ ਅਸੀਂ ਤਾਂ ਰੰਗਾਂ ਦੇ ਵਿੱਚ ਗਵਾਚੇ ਹਾਂ ਸਾਡੇ ਬੱਚੇ ਮੂੰਹ ਕਾਲਾ ਕਰੀ ਫਿਰਦੇ ਨੇ ਹੋਲੀਆਂ ਵਾਲੇ ਦਿਨ ਕਿੱਥੇ ਕੌਮ ਤੋਂ ਵਾਰੇ ਜਾਣਗੇ ਕਿੱਥੇ ਸਿੱਖੀ ਕੋ ਉਭਾਰੋ ਕਿਵੇਂ ਇਤਿਹਾਸ ਕੀਤੀ ਜਾ ਸਕਦੀ ਕਿਹਨੂੰ ਆਵਾਜ਼ ਮਾਰ ਕੇ ਕਹਾਂਗੇ ਸਿੱਖੀ ਵਾਸਤੇ ਪੁੱਤਰਾ ਕਰ ਸਾਡੇ ਆਪਣੇ ਪੁੱਤਰ ਬਾਗੀ ਹੋ ਰਹੇ ਨੇ ਆਪਣੇ ਬੱਚੇ ਸਾਡੇ ਸਿੱਖੀ ਤੋਂ ਦੌੜ ਜ਼ਿੰਮੇਵਾਰੀ ਭੜਿਓ ਜੇ ਨਹੀਂ ਨਿਭਾ ਸਕਦੇ ਘੱਟੋ ਘੱਟ ਬਾਪੂ ਦੀ ਲਾਜਤਾ ਰੱਖ ਲਈਏ ਪੱਗ ਦੀ ਲਾਜਤਾ ਰੱਖ ਲਈਏ ਜੇ ਜ਼ਿੰਮੇਵਾਰੀ ਨਹੀਂ ਸਮਝੀ ਤਾਂ ਆਪਣੇ ਆਪ ਨੂੰ ਤਾਂ ਤਤਪਰ ਕਰ ਲਈਏ ਹਰ ਸਿੱਖ ਆਪਣੇ ਆਪ ਚ ਪੂਰਨ ਤਰੀਕੇ ਨਾਲ ਸਿੱਖ ਬਣ ਜਾਏ ਸਰਕਾਰਾਂ ਡੇਰੇਦਾਰ ਪਖੰਡੀ ਦਮੀ ਜਿੰਨਾ ਮਰਜ਼ੀ ਅੱਡੀ ਵਾਰੀ ਹੋਰ ਲਾ ਲੈਣ ਸਿੱਖ ਨੂੰ ਤੋੜ ਨਹੀਂ ਸਕਣਗੇ ਸਿੱਖ ਨੂੰ ਮਾਰ ਮੁਕਾ ਨਹੀਂ ਸਕਣਗੇ ਸਿੱਖ ਆਪਣੇ ਆਪ ਤੇ ਸਿੱਖ ਬਣ ਜਾਣਾ ਚਾਹੀਦਾ ਹਰ ਸਿੱਖ ਮਜ਼ਬੂਤ ਹੋਣਾ ਚਾਹੀਦਾ ਉਹ ਸਵੇਰੇ ਸਤਿਗੁਰ ਨੇ ਆਵਾਜ਼ ਮਾਰ ਕੇ ਆਖਿਆ ਸੀ ਸਿੱਖੀ ਕੋ ਉਭਾਰੋ ਤੁਮੇ ਕਰਤਾਰ ਕੋ ਸੌਂਪਾ ਵਾਹਿਗੁਰੂ ਅਬ ਜੰਗ ਕੀ ਹਿੰਮਤ ਤੁਮੇ ਬਖਸ਼ੇ ਬੇਟਾ ਪਿਆਸੇ ਹੋ ਜਾਤ ਜਾਮੇ ਸ਼ਹਾਦਤ ਤੁਮੇ ਬਖਸ਼ੇ ਬਾਬਾ ਜੀਤ ਸਿੰਘ ਜੀ ਜਦੋਂ ਘੋੜੇ ਦੀ ਕਾਠੀ ਤੇ ਬੈਠ ਕੇ ਰਣ ਦੇ ਮੈਦਾਨ ਚ ਗਏ ਉਦੋਂ ਉਹਨਾਂ ਨੇ ਫੜੀ ਹੋਈ ਪਿਤਾ ਦੀ ਦਿੱਤੀ ਤਲਵਾਰ ਤਲਵਾਰ ਦੇ ਨਾਲ ਦੁਸ਼ਮਣਾਂ ਦੇ ਵਿੱਚ ਭਾਜਣਾ ਪਾਈਆਂ ਤੀਰ ਤੇ ਚਲੇ ਗਏ ਸਬਕ ਸਿਖਾਉਂਦੇ ਗਏ ਉਸ ਵੇਲੇ ਪਿਤਾ ਚਮਕੌਰ ਦੀ ਗਲੀ ਚ ਖਲੋਤੇ ਨਜ਼ਰ ਆਏ ਅੱਲਾ ਯਾਰ ਖੰਡ ਜੋਗੀ ਦੇ ਮੁਤਾਬਕ ਜਦੋਂ ਪਿਤਾ ਦੇਖੇ ਗੁਰੂ ਬੈਸੇ ਪਾਤਸ਼ਾਹ ਤੇ ਬਾਬਾ ਅਜੀਤ ਸਿੰਘ ਨੇ ਆਪਣੇ ਪਿਤਾ ਨੂੰ ਦੇਖ ਕੇ ਆਪਣੀ ਕਿਰਪਾਨ ਝੁਕਾ ਕੇ ਤਸਲੀਮ ਕੀਤੀ ਸਿਰ ਝੁਕਾਇਆ ਕਹਿੰਦਾ ਦਿਲਵੰਤ ਨੇ ਤਲਵਾਰ ਸੇ ਤਸਲੀਮ ਵਜਾਏ ਆਪਣੀ ਕਿਰਪਾਨ ਦੀ ਤਾਕਤ ਗੁਰੂ ਦੇ ਅੱਗੇ ਝੁਕਾ ਦਿੱਤੀ ਦਿਖਾਈ ਦਿੱਤੇ ਪਿਤਾ ਦਿਲਵੰਤ ਨੇ ਤਲਵਾਰ ਸੇ ਤਸਲੀਮ ਵਜਾਈ ਗਰਦਨ ਪਏ ਆਦਾਬ ਦਿਲਾਵਰ ਨੇ ਝੁਕਾਈ ਸਿਰ ਝੁਕਾਇਆ ਕਹਿੰਦੇ ਬਰਛੀ ਕਿਸੇ ਬਦਬਖਤ ਨੇ ਪਿੱਛੇ ਸਿਰ ਲਗਾਈ ਤਿਉਰਾ ਕੇ ਗਿਰੇ ਸਰਕਾਰ ਜ਼ਮੀਨ ਪਰ ਰੂਹ ਖੁਦ ਗਈ ਪਰ ਸਰਕਾਰ ਜ਼ਮੀਨ ਪਰ ਬਾਬਾ ਅਜੀਤ ਸਿੰਘ ਜੀ ਘੋੜੇ ਦੀ ਕਾਠੀ ਤੋਂ ਡਿੱਗ ਕੇ ਜ਼ਮੀਨ ਤੇ ਜਾ ਪਏ ਸ਼ਹਾਦਤ ਦਾ ਜਾਮ ਪੀਂਦਿਆਂ ਜਦੋਂ ਦੇਖਿਆ ਕਹਿੰਦੇ ਬੇਟੇ ਕੋ ਸ਼ਹਾਦਤ ਮਿਲੀ ਦੇਖਾ ਜੋ ਪਿਸਰ ਨੇ ਤੂਫਾਨ ਬਾਬਾ ਗਮ ਸੇ ਕੀਆ ਦਿਦਾਰ ਤਰਨ ਨੇ ਉਸ ਵਕਤ ਕਹਾ ਨੰਨੇ ਸੇ ਮਾਸੂਮ ਪਿਸਰ ਨੇ ਖੋਲ ਕਰੋਤੇ ਬਾਬਾ ਜੁਝਾਰ ਸਿੰਘ ਜੀ ਆਪਣੇ ਭਰਾ ਨੂੰ ਦੇਖ ਕੇ ਕਹਿੰਦੇ ਪਿਤਾ ਅਨੰਦਪੁਰ ਦੀ ਧਰਤੀ ਤੇ ਦੋਵਾਂ ਦੀ ਕਠੀਆਂ ਖੇਡਾਂ ਕਰਾਉਂਦੇ ਸੋ ਸਾਨੂੰ ਦੌੜਾਉਂਦੇ ਸੋ ਪਾਤਸ਼ਾਹ ਜੀ ਮੈਂ ਆਪਣੇ ਭਰਾ ਨਾਲੋਂ ਅੱਗੇ ਨਿਕਲ ਜਾਂਦਾ ਸਾਂ ਆਪਣੇ ਭਰਾ ਨਾਲ ਗਾਂ ਲੱਗਦਾ ਮੇਰਾ ਭਰਾ ਗਾਂ ਚਲਾ ਗਿਆ ਮੈਂ ਪਿੱਛਾ ਰਹਿ ਗਿਆ ਵਾਂ ਉਸ ਵਕਤ ਕਾਹ ਨੰਨੇ ਸੇ ਮਾਸੂਮ ਪਿਸਰ ਨੇ ਰੁਖਸਤ ਹਮੇ ਦਿਲਵਾਓ ਪਿਤਾ ਜਾਏਂਗੇ ਮਰਨੇ ਭਾਈ ਸੇ ਵਿਛੜ ਕਰ ਅਬ ਜੀਣਾ ਨਹੀਂ ਆਤਾ ਖਾਣਾ ਨਹੀਂ ਪੀਣਾ ਨਹੀਂ ਸੋਨਾ ਨਹੀਂ ਭਾਤਾ ਹੁਣ ਪਾਤਸ਼ਾਹ ਜੀ ਮੈਨੂੰ ਭੇਜੋ ਮੇਰੇ ਵਿੱਚ ਵੀ ਉਤਸ਼ਾਹ ਪੈਦਾ ਹੋਇਆ ਆਪਣੇ ਭਰਾ ਨੂੰ ਵੇਖ ਕੇ ਬਾਬਾ ਜੁਝਾਰ ਸਿੰਘ ਨੂੰ ਆਵਾਜ਼ ਮਾਰ ਕੇ ਆਖਿਆ ਲੋ ਆਓ ਤਨਪਾਤ ਤੇ ਹਥਿਆਰ ਸਜਾ ਦੇ ਛੋਟੀ ਸੀ ਕਮਾ ਤੇ ਨੰਨੀ ਸੀ ਤਲਵਾਰ ਸਜਾ ਦੇ ਦੇਤੇ ਹੈ ਖੰਜਰ ਇਸੇ ਸ਼ਮਸ਼ੀਰ ਸਮਝਣਾ ਨੇਜੇ ਕੀ ਜਿਹੜਾ ਦਾਦੇ ਕਾ ਤੁਮ ਤੀਰ ਸਮਝਣਾ ਬੇਟਾ ਤੀਰ ਕਲੇਜੇ ਦੇ ਲਗੇ ਤੂੰ ਉਫ ਨਹੀਂ ਕਰਨਾ ਸੀ ਮੇਰੀ ਜਾਨ ਮੂਸੇ ਕਭੀ ਨਹੀਂ ਕਰਨਾ ਤਿਆਰੀ ਕਰਾਈ ਬਾਬਾ ਜੁਝਾਰ ਸਿੰਘ ਦੀ ਰਣੇ ਮੈਦਾਨ ਚ ਜਦੋਂ ਗਏ ਨਾ ਅੱਲਾ ਯਾਰ ਖਾਂ ਜੋਗੀ ਨੇ ਬੜੇ ਭਾਵੁਕ ਹੋ ਕੇ ਸ਼ਬਦ ਲਿਖੇ ਨੇ ਉਹ ਕਹਿੰਦੇ ਪਿਤਾ ਚਮਕੌਰ ਦੀ ਗਲੀ ਤੋਂ ਦੂਜੇ ਪੁੱਤਰ ਨੂੰ ਤੁਰ ਕੇ ਦੇਖ ਰਹੇ ਨੇ ਉਸ ਵੇਲੇ ਲਾਸ਼ ਨਜ਼ਰ ਆਏ ਬਾਬਾ ਜੀਤ ਸਿੰਘ ਦੀ ਸਰੀਰ ਪਿਆ ਸ਼ਹਾਦਤ ਦਾ ਜਾਮ ਪੀ ਗਏ ਨੇ
कहते भाई का लाशा नजर आया। जुझार सिंह जी ने बाबा जीत सिंह को देखा, भाई का लाशा नजर आया, घोड़े से वो मासूम दिलावर उतर आया। कहते सर गोद ने लेकर कहा भाई से बोलो, बाबा जीत सिंह का सिर संभालिया गोद में चरा के आख्या बोल भरा कुछ बोल। सर गोद में लेकर कहा भाई से बोलो, इस खाब ज्ञान में कोई होशियार तो बोलो, इन्हें रोड़े कितने जागो तो सही उठो तो सही। ते कहते ने उस वक्त किसी ने नेजे दा वार करके बाबा जुझार सिंह भी उस वक्त शहीद कर दिता। कहते ने दोनों पुत्र शहीद होए, पिता गुरु कलगीधर पातशाह चमकौर की गड़ी तो वेख जकारे छड़न लग पए, जकारे छड़न लग पए, हंजू नहीं बगे उत्ते, कल्पना नहीं से गुरु पातशाह के चेहरे ते कोई बुझाहट नहीं। ढाडिया का मुखी कहता है हस शहीदी पा गया जद नाम छुटेला, अखा सामने हो गया जब बेरा बेरा, उंगल फड़ के लै गया उन्हों वीर बडेरा, हतमन बोले सतगुरु वा भाणा मेरा, भाणा तेरा तेरा तुझको सौंपते क्या लागे मेरा, पंथ बसे मैं उजड़ा मन चाओ कनेरा, वाह वाह गोबिंद सिंह वाह तेरा चेहरा। कैसा पिता है तू, तेरे पुत्र तेरे सामने शहादत जाम पी गए, तू उत्थे भी कहना कि पंथ बसे मैं उजड़ा, पंथ भावे बस जाए मैं भावे उजड़ जावा, पंथ बसना चाहिए है, साडे सिर ते पग रहनी चाहिए है, साडे जीवन में चढ़त रहनी चाहिए है। अपने पुत्रां नूं शहादत दा जाम पी के भी कितने यह महसूस नहीं किया मैं इन्हां दे शरीर ते कबर पा दूंगा, इन्हां दे शरीर ते कबर पाउणा है। ये बड़े इतिहासकार के बोल ने सतगुरु पातशाह जिस वे चमकौर की गड़ी छड़ के रात को गए सन, तो कलगीधर पातशाह ने एक इतिहासकार के मुताबिक पैरों जोड़े नहीं सन पाए, जोड़े ला के पासे कीते प्यारे ने जो प्यारे ने आख्या पातशाह जोड़े क्यों लाते जे, तुसी जब मैदान चो निकलना पत्थरी रस्ता है पातशाह, पैर च पत्थर बच सकते ने, कंडे चुन सकते ने, जंगल चू लगना पातशाह जी तुसी जोड़े क्यों लाए। ते कलगीधर पातशाह ने आख्या मैं जोड़े हर किस पा के इतों के बीचों निकलना, पूछा क्यों, कहते जो मैं रात के अंधेरे च पुना मता पिते सिखा दे पुत्रा दे जिने मावा ने अपने नाल पुत्र भेजे ने और रण के मैदान च लड़दे लड़दे शहीद हो गए, मता पिते मेरी ये जुत्ती उन्हां दी दस्तार ते केसर ते पैदे मेरे हथों बराद हो जाए, इन्हां दी दस्तार ते केसर ते मेरी जुत्ती ना आ जाए। अज देखते हो गए जो साड़ियां दस्तारा से आप लाने एक दूजे की दस्तार, आप दुश्मन तक खुश हो रहा घर बह के, उन्होंने लोड़ ही नहीं होना होगी, वो कहता जेड़ा काम असी करना सी हुणे इन्हां ने आपस में कर लेना, एक दूजे के हथों में लैन एक दूजे दी पगा ला, खुश है दुश्मन वो चाहता ही है। असी गद्दियां दे पिछे प्रधानगियां दे पिछे जथेदारियां दे पिछे एक दूजे दी पगा नूं हथ जा पाउंदे आ, इह देखदे पग भलिओ किन्ने रखी सी इहदे सिर ते, घटो घट विचार विचार पितादे च भावे पै जाना चाहिए, कुछ झगड़िया नूं तां समझिया सी कौन सानूं लड़ा है। कलगीधर पातशाह ने अपने लख ते जिक्र बारे ते साडे उत्ते हाथ करके आख्या सी इन पुत्रन के सीस पर वार दिए सुख चार, उत्ते नहीं आख्या प्रचारकां दे उत्तों मैं चार पुत्र वारे ने, प्रचारकां दा काम है प्रचार करना, प्रचारकां उत्तों वारे किसे खास राजी है ढाडी नहीं आ उत्ते प्रचारक वारे, उत्ते उंगल करके आख्या सी इन पुत्रन के सीस पर वार दिए सुख चार, हुण साडा सारिआं दा फर्ज सी असीं गुरु दे पुत्र बन जांदे, गुरु दे पुत्र बनदे, गुरु ते विश्वास करदे, अकीदा करदे। ਇਹ ਸਿੱਖ ਦੀ ਪਰਿਭਾਸ਼ਾ ਸੀ ਜਿਹੜੀ ਗੁਰੂ ਨੇ ਸਾਨੂੰ ਦਿੱਤੀ ਸੀ ਕਿ ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ ਹੋਵੇ ਤਾਂ ਸਨਮੁਖ ਸਿੱਖ ਕੋਈ ਜਿਉ ਰਹਿ ਗੁਰ ਨਾਲੇ ਗੁਰ ਕੇ ਚਰਨ ਗਿਰਦੇ ਤੇ ਆਏ ਅੰਤਰ ਆਪ ਮੈਂ ਸੰਭਾਲੇ ਆਪ ਛੱਡ ਆਪ ਛੱਡ। ਅਸੀਂ ਇਹ ਨਹੀਂ ਛੱਡ ਪਾਉਂਦੇ, ਇਹ ਬੜਾ ਔਖਾ ਕੰਮ ਹੈ, ਆਪਣਾ ਆਪਾ ਹੀ ਨਹੀਂ ਛੱਡਿਆ ਜਾਂਦਾ, ਸਾਡੇ ਆਪ ਛੱਡ ਸਦਾ ਰਹੇ ਪਰਨੇ किसी को गुरु नहीं मानता,
पर आज असी पिंडे ते हंडाया है असी आप ही अपने विचों ऐसे देव राजा नूं जन्म दिता समा पा के पंथ दे दुश्मन तक नजर आए बाबिआं नूं सतगुरू कह कह के चौर तक फेरदे रहे उन्हां उत्ते रुमाले चंदोए फेरदे रहे सिखां ने अखां ही वेखे ना सिखां नाल अखी हंडाया है असी जो बीज रहे हैं ये आने वाले समय विच पता लगता जाना सानूं पता लगता है गुरु बिन अवर ना जाने कोई गुरु तो बगैर सिख होर किसे नहीं मानता दिंदा किसे नूं प्रमाणता नहीं दिंदा कहे नानक सुनो संतो सो सिख सन्मुख होए ओ सिख गुरु दे समक्ष है सन्मुख है ओ परवाने है ओनू गुरु पातशाह ने गड़े लाया है जिहड़ा इस परिभाषा मुताबक खरा उतरदा है अज तुसीं वेखो पंजाब की धरती ते एक एक सिख ने सोचा मेरी भी जिम्मेवारी है सतगुरु ने मेरे उत्ते भी हाथ रखे आख्या सी कि इन्हां पुत्रां दे किस चीज़ पर जिम्मेवारी नूं समझे ते वीर अज भुखे रह के भुख हड़ताल करके असीं अपने घरां च वेखो आराम करदे हां असीं घटना सुन भी रहे हां पढ़ भी रहे हां पर साडे विचों अहसास नहीं उह फीलिंग नहीं पैदा हो पा रही लोड है आओ लहर बनाइए लोग लहर खड़ी करेंगे आज सरकारों को आसरे छोड़ दो माफ करो जथेदारों को भी आसरे छोड़ दो हाथ जोड़ के बेनती है बहुत आसरे से कर चुके हैं लीड चाहिए कौन नु सानू असि गुरु ग्रंथ साहिब सच्चे पातशाह नु आप बना के अगे पुरिए जिते जिते देखो सरकारी फतवे पड़े जा रहे हैं जहां वीर लिखता है ते अकाल तख्त को फतवे पढ़ाता है पर आज फतवियां नु समझो अज कि बुलाते हैं किहो जिहे रूप विच आउंदे ने की पंथ दे हित विच ने जां नुकसान दे हुंदे ने असीं विचार नहीं सकते अज साडे विच फिर उस तरह बाहुन गुरु है जगत का भगतन का गुरु नाहे वाला वो जगत का गुरु बन बैठा है देह दे फरमान अकीर फरमान मानने ने असीं गुरबाणी का फरमान गुरु ग्रंथ साहिब का फैसला सदा अकीर फैसला होना चाहिए इन्हां मनुखां दे आसरे छड़ देंगे मन की टेक विरथी समझान देवन कौ एक है भगवान ते गुरु साहिब ने ना मनखा वाली आख्या सी अंधा आपू जे थी है क्यों पाथर जाने आप मुसे आप का लुटे ही आए ने जमीर करके आप मुसे मत होची है क्यों राह पछाने किवे तम राह दर्शाणगे किवे राह दिखाणगे एक वे पिंडा विच उठ के भुखे रह के उन्हें समाज तक नूं लाया सरकार भजन पा दिखाई ने आओ यत्न करो एक तो भावे चिट्ठियां भेजिए फोन करिए उपराले करिए एक लहर पंथक लहर खड़ी करिए साढ़े बेगुना नौजवान इन्हों जिन्हों के पाते फिर भी मां सबक का घुट पी गई कि चलो इन्हों के मुताबिक सदा ही सही पर सदा बीत गई पुतता वापस करो पुतता दो कई बड़ी हैरानगी होती है तो फर्क शीरदान कितने गांह निकल गए वो अपने समय में मावां दीयां गोद विचों बच्चे खोलिया करता सी उन्हें पुत खोले ने मावां दी गोद विचों दुध पीने बच्चियां नूं मावां दीयां अखां सामने टोटे टोटे करके सूए लगा के हार बना के फरमान दे नाल मां दे गले विच हार पा देना मां नूं इह तां सबर हुंदा सी ना कि मेरी अखां सामने मेरा बच्चा सुखरू होया शहीद हो गया पर मेरी झोली विच तां पिया है ना मां सुखरू होया करदियां सन फर्क शेर तूं चंगा सैं फिर भी चंगा निकलिया कि मां के बच्चे शहीद करके उन्होंने गलत तो पा गया इतने तो बच्चियों को भी मां सरकार पा गई कि बच्चे घर चो खोले वापस भी नहीं दिते वापस भी नहीं मावा को दिते अजे तक पता ही नहीं कितने को बच्चे परिवार के नौजवान पता नहीं लग सकिया कितने गए कितने रख सके इन्होंने कितने भेज दिते कितने मार मुकाया कितने खत्म कर दिता कितने अखां दे सामने तड़फ तड़फ के बैठे ने आओ साडे परिवार की कहानी है सिख पंथ दे परिवार की जिम्मेवारी है अरे रल के हमला मारी सारियां दा यतन बढ़ता है सारियां दा योगदान होना चाहिए एक कल्ले उस एक वीर दा फर्ज नहीं है वो कल्ले वीर तो नहीं सहर सहते कुर्बान हुए कल्ले वीर तो नहीं परिवार वाले आ गए सारे सारे सिख दे आओ अपना अपना फर्ज निभाइए चार मिनट उत्ते लै गया मुख्य मंदर जा चका सतगुरु पातशाह जी बख्शिश करन मेहरामत करन सारे मुद्दे को तो मुकराला बख्शिश करन बिन बिन गुनाह करती हैं मेरिया एक हफ्ता जो आप जी ने प्यार अति सत्कार दिता है समूह संगत का मैं कोटानपुर धनबाद करता धन गुरु ग्रंथ साहिब सच्चे पातशाह के शुक्रगुजार जिन्हां ने अपनी रहनमाई के हेठ इहोजा सबाब बख्शिश किया गुरु गोद च बैठ के बाणी की इतिहास की विचार करने का यत्न कर सके हाँ
ਬੇਅੰਤ ਪੁਨਾ ਕਰਦੀਆਂ ਦੀ ਖਿਮਾ ਕਰਦੇ ਹਾਂ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।